वाहिगुरु हृदय नित त्यावो श्री गुरु रामदास गुण गावो गुरु अर्जुन बिघ्नन के नाशक बिघ्नन के नाशक श्री हर गोबिंद शुभ सुमत प्रकाशक श्री हर राय नमो कर जोरी नमो कर जोरी श्री हर कृष्ण मनाउ बहोरी गुर तेग बहादुर परम कृपाला सतगुर परम कृपाला श्री गुरु गोबिंद सिंह विसाला तरो तरा तर पुन पुन सीसा वाहिगुरु पुन पुन सीसा बंदो बार बार जगदीसा एकंकारा सतगुरु तेह प्रसाद सच हुए वाहिगुरु जी की फतेह विघ्न विनाशन सोए गुर का शब्द कमाए जिन जीते पंच विकार वाहिगुरु गुर का शब्द कमाए जिन जीते पंच विकार तिन संतन को बंदना सिर चरणन पर तार कहां बुद्ध प्रभु तुच्छ हमारी वर्ण सकै महिमा जो तिहारी हम न सकत कर सिफत तुम्हारी आप लेहो तुम कथा सुधारी हम न सकत कर सिफत तुम्हारी आप ले हो तुम कथा सुधारी सतनाम श्री वाहिगुरु साहिब जी भई कोप मन मात वडेरी लिखियो बिदावा जनन न तेरी वाहिगुरु जी का खालसा वाहिगुरु जी की फतेह गुरु स्वरूप गुरु खालसा साध संगत जी जिनके भाग वड्डे हैं भाई तिन साधु संग मुख जुरे जिन्हां दे अत्यंत वड्डे भाग हुंदे ने उन्हां नूं सच्चे पातशाह महाराज अपनी संगत च बहा के साधुआं दा संग नाम नाल प्रीति बख्शिश करदे ने गुरु पातशाह दे घर दे अंदर सब तो निर्मोलक जो हीरा है वह कीर्तन है सच्चे पातशाह कहा कीर्तन निर्मोलक हीरा उस हीरे तो उत्ते संसार दे उत्ते कोई भी कीमती वस्तु नहीं है कीर्तन दा अर्थ हुंदा है प्रभु दी कीर्ति जस सरवण करना ते ओ जस असी कई तरीके दे नाल गुरु घर च सरवण करदे हां सब तो पहले असी नितनेम करदे हां गुरबाणी दा पाठ आप करदे हां पढ़दे ते सुनदे हां दूसरे तरीके दे नाल गुरबाणी दा कीर्तन जिवें हुणे भाई बख्शीश सिंह दे जत्थे ने आप जी नूं शब्द सरवण कराया औखी घड़ी न देखण देई अपना बिरद समाने ओ कीर्तन सरवण करना तीसरा तरीका गुरु दे नाल अपने मन नूं जोड़न दा है गुरबाणी दी कथा अते गुरु इतिहास दी कथा सरवण करनी संगत च बैठ के ज्ञानी सिंह तो सरवण करनी उस दे नाल मनचित बिरतियां दी एकाग्रता हुंदी है ते चौथा तरीका है गुरु घर दे अंदर हरी जस सुनन दा ढाडी वारां दा जो छेवें पातशाह ने मर्यादा चलाई है वह ढाडी वारां सुनन दे नाल साडे अंदर वीर रस भगती अते शक्ति केंद्रित हो जांदी है हिरदे दे अंदर नाम दी प्राप्ति हुंदी है वह मुक्ति वल लैके जांदी है अगला गुरु घर दे अंदर एक होर स्त्रोत है प्रभु दे जस नूं सरवण करन दा ओ है कवितावां दा गुरु घर दे अंदर दसवें पातशाह ने 52 कवि पौंटा साहब दी धरती ते एक स्थान बनिया होया जदों तुसीं पौंटा साहब दे तखत तो थल्ले नूं जाओ यमुना नदी वल जिथे दसवें पातशाह महाराज आप कवियां तो
ਕਵਿਤਾਵਾਂ ਸੁਣਦੇ ਸਨ ਤੇ ਖੁਦ ਵੀ ਕਵਿਤਾ ਕਵੀਆਂ ਦੇ ਅੰਦਰ ਪੇਸ਼ ਕਰਦੇ ਸਨ। ਉਹਨਾਂ 52 ਕਵੀਆਂ ਦੇ ਅੰਦਰੋਂ ਭਾਈ ਨੰਦ ਲਾਲ ਜੀ ਕਵੀਆਂ ਦੇ ਸਿਰਮੋਰ, ਜਿਨ੍ਹਾਂ ਦੀ ਰਚਿਤ ਜ਼ਿੰਦਗੀ ਨਾਮਾ ਅੱਜ ਵੀ ਗੁਰੂ ਇਤਿਹਾਸ ਪੰਥ ਦੇ ਕੋਲ ਮੌਜੂਦ ਹੈ ਤੇ ਦਰਬਾਰ ਸਾਹਿਬ ਜਿੱਥੇ ਕੀਰਤਨ ਗੁਰੂ ਗ੍ਰੰਥ ਸਾਹਿਬ ਦਾ, ਦਸਮ ਗ੍ਰੰਥ ਦਾ, ਭਾਈ ਗੁਰਦਾਸ ਦੀ 12 ਅਤੇ ਭਾਈ ਗੁਰਦਾਸ ਦੇ ਕਵਿਤਾ ਦਾ ਹੁੰਦਾ ਹੈ, ਉੱਥੇ ਭਾਈ ਨੰਦ ਲਾਲ ਜੀ ਦੀ ਬਾਣੀ ਦਾ ਕੀਰਤਨ ਵੀ ਗੁਰੂ ਘਰ ਦੇ ਅੰਦਰ ਪ੍ਰਵਾਨਿਤ ਹੈ, ਉਹ ਹੁੰਦਾ ਹੈ ਅੱਜ ਵੀ। ਸੋ ਸੱਚੇ ਪਾਤਸ਼ਾਹ ਦੇ ਦਰ ਦੇ ਉੱਤੇ ਜੁੜਨ ਦੇ ਲਈ ਇਹ ਕਈ ਸਾਧਨ ਨੇ। ਆਓ ਹੁਣ ਅਸੀਂ ਗੁਰੂ ਪਾਤਸ਼ਾਹ ਮਹਾਰਾਜ ਦਾ ਇੱਕ ਸਾਧਨ ਜੋ ਗੁਰੂ ਕੀ ਕਥਾ ਹੈ ਉਹ ਪ੍ਰੇਮ ਦੇ ਨਾਲ ਸਰਵਣ ਕਰੀਏ। ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਜਿਸ ਵਿਅਕਤੀ ਨੂੰ ਪਾਰ ਬ੍ਰਹਮ ਤੱਕ ਪਹੁੰਚਣ ਦੀ ਇੱਛਾ ਹੈ, ਪਰਮਾਤਮਾ ਦੇ ਨਾਲ ਆਪਣੀ ਸੁਰਤ ਨੂੰ ਜੋੜਨਾ ਚਾਹੁੰਦਾ ਹੈ, ਆਪਣੀ ਸਪਿਰਚੁਐਲਿਟੀ ਨੂੰ ਬਹੁਤ ਵਧਾਉਣਾ ਚਾਹੁੰਦਾ ਹੈ, ਉਹ ਕਥਾ ਦਾ ਸਹਾਰਾ ਲਏਗਾ ਤੇ ਬਹੁਤ ਸੌਖੇ ਉੱਤੇ ਤੱਕ ਪਹੁੰਚ ਜਾਏਗਾ। ਸੱਚੇ ਪਾਤਸ਼ਾਹ ਮਹਾਰਾਜ ਦਾ ਗੁਰੂ ਇਤਿਹਾਸ ਚੱਲ ਰਿਹਾ ਹੈ, ਪੋਹ ਦਾ ਮਹੀਨਾ ਚੱਲ ਰਿਹਾ ਹੈ, ਅੱਜ 4 ਪੋਹ ਦਾ ਦਿਹਾੜਾ ਹੈ। ਖਾਲਸਾ ਜੀ, ਅਸੀਂ ਪਿਛਲੇ ਦੀਵਾਨਾਂ ਦੇ ਅੰਦਰ ਲੜੀਵਾਰ ਕਥਾ ਸਰਵਣ ਕਰਦੇ ਆਏ ਹਾਂ। 5 ਤੇ 6 ਦੀ ਰਾਤ ਤੇ 6 ਪੋਹ ਦੇ ਅੰਮ੍ਰਿਤ ਵੇਲੇ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀਗਾ ਤੇ ਉਸ ਕਿਲ੍ਹੇ ਨੂੰ ਛੱਡਣ ਦੇ ਲਈ ਅੱਜ ਉਹ ਅਖੀਰਲਾ ਦਿਨ ਹੈ। ਉਹੀ ਇਤਿਹਾਸ ਗੁਰੂ ਕਿਰਪਾ ਦੇ ਨਾਲ ਸਕਾਰਪੁਰੋ ਗੁਰੂ ਘਰ ਦੇ ਉੱਤੇ ਉੱਥੇ ਤੱਕ ਪਹੁੰਚ ਗਿਆ। ਲਗਾ ਲਓ ਵੀ ਜਿਹੜਾ ਇਤਿਹਾਸ ਤੁਸੀਂ ਅੱਜ ਸਰਵਣ ਕਰਨਾ ਹੈ ਨਾ, ਉਹੀ ਇਤਿਹਾਸ ਅੱਜ ਦੀ ਰਾਤ ਦਾ ਹੈ ਜੋ ਕਲਗੀਧਰ ਪਾਤਸ਼ਾਹ ਦੇ ਸਮੇਂ ਅਨੰਦਪੁਰ ਸਾਹਿਬ ਦੀ ਕਿਲ੍ਹੇ ਦੇ ਅੰਦਰ ਹੋਇਆ ਸੀਗਾ। ਪ੍ਰਭੂ ਦੀ ਨੇਤ ਹੈ, ਉਹੀ ਸਮਾਂ ਮਹਾਰਾਜ ਨੇ ਬਣਾ ਦਿੱਤਾ ਹੈ। ਆਓ ਆਪਣੀ ਸੁਰਤੀ ਬਿਰਤੀ ਅਨੰਦਪੁਰ ਸਾਹਿਬ ਲੈ ਚੱਲੀਏ। ਉਹ 7 ਮਹੀਨੇ ਤੋਂ ਭੁੱਖੇ ਭਾਣੇ ਸਿੰਘ ਕਿਸ ਤਰ੍ਹਾਂ ਗੁਰੂ ਦੇ ਅੱਗੇ, ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ ਕੜਾਕਾ ਕੱਟ ਰਹੇ ਨੇ, ਉਹ ਕਥਾ ਪ੍ਰੇਮ ਦੇ ਨਾਲ ਸਰਵਣ ਕਰੀਏ। ਆਪਣੀ ਮਨਚਿਤ ਬਿਰਤੀਆਂ ਨੂੰ ਇਕਾਗਰ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੋੜ ਕੇ ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ ਸਤਨਾਮ। ਫਿਰ ਆਖਣਾ ਕਰੋ ਜੀ ਸਤਨਾਮ। ਜਦੋਂ ਅਨੰਦਪੁਰ ਸਾਹਿਬ ਦਾ ਘੇਰਾ ਪਿਆ ਹੈ, 7 ਮਹੀਨੇ ਦਾ ਘੇਰਾ, ਅੰਦਰ ਸਿੰਘ ਨੇ, ਬਾਹਰ 2.5-3 ਲੱਖ ਫੌਜ ਹੈ। ਬਹੁਤ ਵਾਰੀ ਪਹਾੜੀ ਰਾਜਿਆਂ ਦੇ ਅੰਦਰੋਂ ਭੀਮ ਚੰਦ ਅਤੇ ਸਰਹੰਦ ਤੋਂ ਵਜ਼ੀਰ ਖਾਨ, 3 ਨੰਬਰ 'ਤੇ ਜ਼ਬਰਦਸਤ ਖਾਨ ਲਾਹੌਰ ਵਾਲਾ ਸੂਬਾ ਅਤੇ ਖਵਾਜਾ ਮਰਦੂਦ ਦਿੱਲੀ ਤੋਂ, ਇਹਨਾਂ ਨੇ ਆਪਣੇ ਵਕੀਲ ਭੇਜੇ। ਐਤਕੀ ਵਕੀਲਾਂ ਦੇ ਨਾਲ ਔਰੰਗਜ਼ੇਬ ਦਾ ਇੱਕ ਸੱਯਦ ਵੀ ਭੇਜਿਆ। ਸੱਯਦ ਦਾ ਅਰਥ ਹੁੰਦਾ ਜਿਵੇਂ ਸਾਡੇ ਅੰਦਰ ਜਥੇਦਾਰ ਸਭ ਤੋਂ ਉੱਤੇ ਮੰਨੇ ਜਾਂਦੇ ਨੇ ਇਤਿਹਾਸ 'ਚ, ਬਈ ਜਿਹੜੇ ਜਥੇਦਾਰ ਨੇ ਉਹਨਾਂ ਦਾ ਹੁਕਮ ਸਾਰਿਆਂ ਨੂੰ ਮੰਨਣਾ ਪੈਂਦਾ। ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਹਜ਼ੂਰ ਸਾਹਿਬ ਦੇ ਜਥੇਦਾਰ, ਪਟਨਾ ਸਾਹਿਬ ਦੇ, ਉਹਨਾਂ ਦੀ ਵਿਸ਼ੇਸ਼ ਕਰਕੇ ਬਹੁਤ ਮਹਾਨਤਾ ਹੈ ਪੰਥ 'ਚ, ਕੇਸਗੜ੍ਹ ਸਾਹਿਬ ਦੇ, ਦਮਦਮਾ ਸਾਹਿਬ ਦੇ। ਉਸੀ ਪ੍ਰਕਾਰ ਇਸਲਾਮ ਧਰਮ ਦੇ ਅੰਦਰ ਸੱਯਦ ਨੂੰ ਬਹੁਤ ਉੱਚਾ ਮੰਨਿਆ ਜਾਂਦਾ। ਔਰੰਗਜ਼ੇਬ ਨੇ ਸੱਯਦ ਦੇ ਹੱਥ ਤੋਂ ਇੱਕ ਚਿੱਠੀ ਲਿਖਵਾਈ, ਪਾਕ ਗ੍ਰੰਥ ਕੁਰਾਨ ਸ਼ਰੀਫ ਦੇ ਉੱਤੇ ਲਿਖਵਾਈ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕੁਝ ਕੁ ਪੰਨੇ ਪਹਿਲੇ ਅਤੇ ਅਖੀਰ ਛੱਡੇ ਜਾਂਦੇ ਨੇ, ਉਹ ਬਲੈਂਕ ਛੱਡੇ ਹੋਏ ਨੇ, ਤਾਂ ਕਿ ਜਿੱਥੋਂ ਕਿੱਥੋਂ ਕੋਈ ਅਕਸ਼ਰ ਜਾਂ ਕੋਈ ਪੰਨਾ ਫਟ ਜਾਵੇ ਉਧਰੋਂ ਹੀ ਅੰਗ ਲੈ ਕੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਲਗਾ ਦਿੱਤਾ ਜਾਂਦਾ। ਪ੍ਰੋਪਰ ਅੰਕਿਤ ਉੱਥੇ ਹੀ ਜਿੱਥੇ ਸ਼ਬਦ ਲਿਖੇ ਨੇ ਉਹੀ ਲਿਖੇ ਜਾਂਦੇ। ਉਸੀ ਤਰ੍ਹਾਂ ਕੁਰਾਨ ਸ਼ਰੀਫ ਦੇ ਮੂਹਰੇ ਵੀ ਕੁਝ ਪੇਜ, ਕੁਝ ਅੰਗ ਖਾਲੀ ਹੁੰਦੇ ਨੇ। ਔਰੰਗਜ਼ੇਬ ਨੇ ਉਸੀ ਅੰਗਾਂ ਦੇ ਉੱਤੇ ਇੱਕ ਚਿੱਠੀ ਲਿਖੀ, ਇਹ ਸਾਡਾ ਇਤਿਹਾਸ ਹੈ, ਮੈਂ ਕੋਲੋਂ ਕੋਈ ਗੱਲ ਨਹੀਂ ਕਹਿ ਰਿਹਾ। ਸੱਚੇ ਪਾਤਸ਼ਾਹ ਕੋਲ ਚਿੱਠੀ ਭੇਜੀ ਸੱਯਦ ਦੇ ਹੱਥ, ਮਹਾਰਾਜ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ ਤੇ ਤੁਹਾਨੂੰ ਇੱਕ ਬੇਨਤੀ ਹੈ, ਮੈਂ ਆਪਣਾ ਸੱਯਦ ਭੇਜ ਰਿਹਾ, ਸੋਚਣਾ ਕਿ ਇਹ ਚਿੱਠੀ ਮੈਂ ਹੀ ਆਪ ਲਿਖੀ ਹੈ। ਸੱਯਦ ਤੋਂ ਔਰੰਗਜ਼ੇਬ ਨੇ ਚਿੱਠੀ ਲਿਖੀ ਜਿਸ ਦੇ ਅੰਦਰ ਲਿਖਿਆ ਸੀ ਤੁਸੀਂ ਕਿਲ੍ਹਾ ਛੱਡ ਦਿਓ, 500 ਦੇ 500 ਸਿੰਘ, ਮਾਤਾ ਗੁਜਰੀ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਤੇ ਤੁਸੀਂ ਕਿਲ੍ਹੇ 'ਚੋਂ ਮਹਿਫੂਜ਼ ਨਿਕਲ ਜਾਓ, ਸੇਫਲੀ ਨਿਕਲ ਜਾਓ, ਅਸੀਂ ਤੁਹਾਡੇ 'ਤੇ ਕੋਈ ਹਮਲਾ ਨਹੀਂ ਕਰਾਂਗੇ। ਦੂਸਰੇ ਪਾਸੇ ਪਹਾੜੀ ਰਾਜਿਆਂ ਨੇ ਠਾਕੁਰਾਂ ਦੀ ਕਸਮ ਖਾਈ,
ठाकुर सालग्राम जिसनू मूर्ति पूजन हिंदू वीर करते ने उन्होंने उदी कसम खाई। दूजे पासे कुछ धड़ ऐसा भी सी जो गऊ नू पूजदे सी, काऊ दी पूजा करदे सी, उन्होंने अपनी धीन दी आटे दी गऊ रख के थाली दे अंदर अपने पंडित नू भेजिया बई नाल इक चक्कू रख दिता बई जे असी तुहाडे ते हमला करिए ते आटे दी गऊ समझ लो असली दी गां है, ऐ चाकू दे नाल असी उहदी हत्या दा पाप अपने सिर लैने आ, जे जदों तुसी किला पंज पोह दी रात छड्डोगे असी तुहाडे ते जे हमला करिए। ते अगले नंबर दे उत्ते इन्हां ने अगली अपने धार्मिक ग्रंथ गीता दी कसम भी खाई। ਉਹ ਸਾਰਿਆਂ ਨੇ ਜਦੋਂ ਕਸਮ ਖਾ ਲਈ ਮਾਤਾ ਗੁਜਰੀ ਨੇ ਕਿਹਾ ਗੁਰੂ ਗੋਬਿੰਦ ਸਿੰਘ ਲਾਲ ਜੀ ਹੁਣ ਤਾਂ ਕਿਲਾ ਛੱਡ ਦਈਏ, ਇਹਨਾਂ ਦੇ ਉੱਤੇ ਮੈਨੂੰ ਇਤਬਾਰ ਹੈ ਸਿੰਘਾਂ ਨੂੰ ਵੀ ਇਤਬਾਰ ਹੈ। ਦਸਵੇਂ ਪਾਤਸ਼ਾਹ ਮਹਾਰਾਜ ਨੇ ਕਿਹਾ ਨਹੀਂ ਮਾਤਾ, ਮੈਨੂੰ ਇਤਬਾਰ ਨਹੀਂ ਇਹਨਾਂ ਦੀਆਂ ਕਸਮਾਂ 'ਤੇ। ਅਕਸਰ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ ਉਹ ਕੁਝ ਕੁ ਸਮਾਂ ਆਪਣੇ ਅਨੁਕੂਲ ਕਰਨ ਦੇ ਲਈ ਕਸਮ ਖਾ ਲੈਂਦੇ ਨੇ, ਪਰ ਉਹਨਾਂ ਦਾ ਜੋ ਮਨ ਹੁੰਦਾ ਉਹਨਾਂ ਦਾ ਜੋ ਮਤ ਹੁੰਦਾ ਉਹ ਭੈੜਾ ਹੁੰਦਾ। ਮਾਤਾ ਮੈਂ ਤਾਂ ਕਿਲਾ ਛੱਡਣ ਲਈ ਬਿਲਕੁਲ ਤਿਆਰ ਨਹੀਂ, ਤੇ ਮਾਤਾ ਇਸ ਗੱਲ ਦੇ ਉੱਤੇ ਗੁੱਸਾ ਹੋ ਗਈ। ਦਸਵੇਂ ਪਾਤਸ਼ਾਹ ਨੇ ਕਿਹਾ ਠੀਕ ਹੈ, ਜੇ ਤੁਸੀਂ ਕਿਲਾ ਛੱਡਣ ਨੂੰ ਤਿਆਰ ਹੋ ਮੈਨੂੰ ਇੱਕ ਬਿਦਾਵਾ ਲਿਖ ਦਿਓ, ਉਹ ਬਿਦਾਵੇ ਦੇ ਅੰਦਰ ਲਿਖ ਕੇ ਦਿਓ ਮੈਂ ਤੁਹਾਡਾ ਗੁਰੂ ਨਹੀਂ ਤੇ ਤੁਸੀਂ ਮੇਰੇ ਸਿੰਘ ਨਹੀਂ। ਸਿੰਘਾਂ ਨੇ ਕਿਹਾ ਇਹ ਗੱਲ ਲਿਖਣੀ ਤਾਂ ਬਹੁਤ ਔਖੀ ਹੈ, ਜਿਸ ਗੁਰੂ ਦੇ ਕੋਲ 30-30 ਸਾਲ ਸਮਾਂ ਬਿਤਾਇਆ ਹੋਵੇ ਉਸ ਗੱਲ ਨੂੰ ਇਹ ਗੱਲ ਲਿਖ ਕੇ ਦੇਣੀ ਗੁਰੂ ਪਾਤਸ਼ਾਹ ਨੂੰ, ਤੂੰ ਸਾਡਾ ਗੁਰੂ ਨਹੀਂ ਅਸੀਂ ਤੇਰੇ ਸਿੰਘ ਨਹੀਂ, ਬਹੁਤ ਔਖਾ। ਸੱਚੇ ਪਾਤਸ਼ਾਹ ਮਹਾਰਾਜ ਦੀ ਗੱਲ ਸੁਣ ਕੇ ਸਿੰਘਾਂ ਨੇ ਇੱਕ ਵਾਰੀ ਮੂੰਹ ਥੱਲੇ ਕਰ ਲਿਆ, ਪਰ ਸਿੰਘਾਂ ਨੇ ਕਿਹਾ ਵੀ ਭੁੱਖ ਦਾ ਦੁੱਖ ਬਹੁਤ ਜ਼ਿਆਦਾ ਹੈ, ਕਿਲੇ ਤੋਂ ਤਾਂ ਬਾਹਰ ਜਾਣਾ ਹੈ, ਚਲੋ ਬਦਾਵਾ ਹੀ ਲਿਖ ਦੇਈਏ। ਗੁਰੂ ਪਾਤਸ਼ਾਹ ਨੂੰ ਬਦਾਵਾ ਲਿਖਣ ਦੇ ਲਈ ਤਿਆਰ ਹੋ ਗਏ, ਮਾਤਾ ਗੁਜਰੀ ਜੀ ਵੀ ਤਿਆਰ ਹੋ ਗਏ। ਦਸਵੇਂ ਪਾਤਸ਼ਾਹ ਨੇ ਕਿਹਾ ਠੀਕ ਹੈ ਬਦਾਵਾ ਲਿਖ ਦਿਓ, ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ। ਬਿਦਾਵਾ ਕਿਉਂ ਲਿਖਵਾਇਆ? ਉਹ ਬਿਦਾਵਾ ਲਿਖਣ ਦਾ ਭਾਵ ਅਰਥ ਇਹ ਸੀ ਵੀ ਹੁਣ ਜ਼ਿੰਮੇਵਾਰੀ ਸਿੰਘੋ ਤੁਹਾਡੀ ਹੈ, ਮੈਂ ਤੁਹਾਨੂੰ ਕਹਿ ਰਿਹਾ ਕਿਲੇ ਦੇ ਅੰਦਰ ਰਹੋ, ਪਰ ਤੁਸੀਂ ਜਾਣਾ ਚਾਹੁੰਦੇ ਹੋ ਕਿਲੇ ਤੋਂ ਬਾਹਰ, ਤੁਸੀਂ ਮੈਨੂੰ ਲਿਖ ਕੇ ਦੇ ਦਿਓ ਵੀ ਤੁਸੀਂ ਆਪਣੀ ਮਰਜ਼ੀ ਨਾਲ ਜਾ ਰਹੇ ਹੋ, ਅਸੀਂ ਗੁਰੂ ਤੋਂ ਵਧੀਕ ਹੋ ਕੇ ਗੁਰੂ ਤੋਂ ਅੱਗੇ ਚੱਲ ਕੇ ਗੁਰੂ ਦਾ ਆਰਡਰ ਨਾ ਮੰਨਦੇ ਹੋਏ ਉਹਨੂੰ ਡਿਸਓਬੇ ਕਰਕੇ ਜਾ ਰਹੇ ਹਾਂ ਕਿਲੇ ਤੋਂ ਬਾਹਰ, ਹੁਣ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ। ਕੱਲ ਨੂੰ ਮੈਨੂੰ ਕੋਈ ਇਹ ਨਾ ਕਹਿ ਦੇਵੇ ਵੀ ਗੁਰੂ ਨਾਨਕ ਦੀ ਗੱਦੀ 10ਵੀਂ ਗੱਦੀ ਦੇ ਵਾਰਸ ਗੋਬਿੰਦ ਸਿੰਘ ਜਾਣੀ ਜਾਣ ਸੀਗੇ ਔਰ ਫਿਰ ਵੀ ਸਿੰਘਾਂ ਨੂੰ ਮਰਨ ਲਈ ਅਨੰਦਪੁਰ ਦੇ ਕਿਲੇ ਤੋਂ ਬਾਹਰ ਭੇਜ ਦਿੱਤਾ, ਗੁਰੂ ਜਾਣਦਾ ਨਹੀਂ ਸੀ ਅੱਗੇ ਮੌਤ ਖੜੀ ਹੈ? ਉਹ ਮਹਾਰਾਜ ਨੇ ਬਦਾਵਾ ਲਿਖ ਕੇ ਤਿਆਰ ਕਰਵਾਉਣ ਲਈ ਸਿੰਘਾਂ ਨੂੰ ਕਹਿ ਦਿੱਤਾ। ਹੁਣ ਉਹ ਬਦਾਵਾ ਕਿਸ ਤਰ੍ਹਾਂ ਲਿਖਿਆ ਜਾ ਰਿਹਾ ਹੈ ਆਓ ਅੱਜ ਦੇ ਦੀਵਾਨ ਵਿੱਚ ਸਰਵਣ ਕਰੀਏ ਜੀ। ਲਿਖਿਓ ਬਦਾਵਾ ਜਨਨਨ ਤੇਰੀ। ਸੱਚੇ ਪਾਤਸ਼ਾਹ ਮਹਾਰਾਜ ਕੋਲ ਸਿੰਘ ਆਏ, ਕਿਹਾ ਸਿੰਘ ਕਹਿੰਦੇ ਮਹਾਰਾਜ ਮਾਤਾ ਗੁਜਰੀ ਜੀ ਤੇ ਸਿੰਘ ਬਦਾਵਾ ਲਿਖਣ ਲਈ ਤਿਆਰ ਨੇ। ਉੱਠ ਕਰ ਆਈ ਕੀਨ ਸਤਿਆਰੀ। ਉੱਠ ਕੇ ਆਏ ਸਿੰਘ ਬੜੇ ਭਰੇ ਹੋਏ ਮਨ ਦੇ ਨਾਲ, ਖਾਲਸਾ ਜੀ ਆਪਣੇ ਪਿਓ ਨੂੰ ਇਹ ਕਹਿ ਦੇਣਾ ਤੂੰ ਸਾਡਾ ਪਿਓ ਨਹੀਂ ਅਸੀਂ ਤੇਰੇ ਪੁੱਤਰ ਨਹੀਂ, ਚਾਹੇ ਕਿਸ ਤਰ੍ਹਾਂ ਦਾ ਵੀ ਪਿਓ ਹੋਵੇ ਕਿਸ ਤਰ੍ਹਾਂ ਦੇ ਵੀ ਬੱਚੇ ਹੋਣ, ਇੱਕ ਵਾਰੀ ਉਹ ਸਮਾਂ ਵਿਚਾਰ ਕੇ ਦੇਖੀਏ। ਇਹ ਉਹਨਾਂ ਨੂੰ ਸਿੰਘਾਂ ਨੂੰ ਭੁੱਖ ਨੇ ਆਤੁਰ ਕੀਤਾ, ਉਹਨਾਂ ਦੀ ਮਜਬੂਰੀ ਨੇ, ਅੰਦਰ ਗੁਰੂ ਦੇ ਪ੍ਰੇਮ ਨਹੀਂ ਘਟਿਆ ਸਿੰਘਾਂ ਦਾ। ਸੱਚੇ ਪਾਤਸ਼ਾਹ ਮਹਾਰਾਜ ਦੇ ਦੋ ਫਰਜ਼ੰਦ ਵੱਡੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਛੋਟੇ ਫਰਜ਼ੰਦ ਸੱਚੇ ਪਾਤਸ਼ਾਹ ਦੇ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਉਹ ਸਾਰੇ ਨਾਲ ਨੇ। ਮਾਤਾ ਗੁਜਰੀ ਨੇ ਘੁੱਟ ਕੇ ਛਾਤੀ ਨਾਲ ਲਾਏ ਨੇ, ਹੱਥ ਦੇ ਅੰਦਰ ਬਿਦਾਵਾ ਹੈ, ਸਿੰਘ ਰੋ ਰਹੇ ਨੇ। ਬੜਾ ਗਮਗੀਨ ਸਮਾਂ ਬਣਿਆ ਅਨੰਦਪੁਰ ਦੀ ਗੜੀ ਦਾ। ਆਪਣੇ ਸੂਤ ਦੇ ਸੰਗ, ਪੁੱਤਰ ਦੇ ਸੰਗ ਮਾਤਾ ਨੇ ਇਹ ਬਚਨ ਕੀਤਾ। ਕਹਿੰਦੇ ਪੁੱਤਰ ਮੇਰੀ ਪਾਲਕੀ ਤਿਆਰ ਕਰਾ ਦੇ, ਮੈਂ ਤਾਂ ਚੱਲੀ ਹਾਂ। ਤ੍ਰਿਪਤ ਤੁਰੰਗਨ ਦੇਹੋ ਨਿਹਾਰੀ। ਤੇ ਘੋੜਿਆਂ ਦੀ ਕਾਠੀਆਂ ਦੇ ਉੱਤੇ ਜ਼ੀਨਾ ਪਾ ਲਿਓ, ਸਿੰਘ ਵੀ ਮੇਰੇ ਨਾਲ ਜਾਣ ਨੂੰ ਤਿਆਰ ਨੇ। ਜ਼ੀਨ ਕਹਿੰਦੇ ਨੇ ਕਾਠੀ ਨੂੰ, ਘੋੜੇ ਦੇ ਉੱਤੇ ਬੈਠਣ ਦੇ ਲਈ ਕਾਠੀ ਦੀ ਲੋੜ ਪੈਂਦੀ ਹੈ, ਜੇ ਘੋੜੇ ਦੇ ਉੱਤੇ ਕਾਠੀ ਨਾ ਪਾਈਏ ਤਾਂ ਜਿਹੜਾ ਅਸਵਾਰ ਹੈ ਬਹੁਤ ਜਲਦੀ ਥੱਕ ਸਕਦਾ, ਡਿੱਗ ਵੀ ਸਕਦਾ, ਕਾਠੀ ਦੇ ਨਾਲ ਉਸਦੀ ਪਕੜ ਘੋੜੇ ਤੇ ਬਣੀ ਰਹਿੰਦੀ ਹੈ। ਮਾਤਾ ਨੇ ਕਿਹਾ ਲਾਲ ਜੀ ਮੇਰੇ ਲਈ ਪਾਲਕੀ, ਸਿੰਘਾਂ ਦੇ ਲਈ ਘੋੜੇ ਤਿਆਰ ਕਰਾਓ, ਅਸੀਂ ਕਿਲੇ ਤੋਂ ਬਾਹਰ ਜਾਣਾ ਹੈ। ਮਾਤਾ ਦੀ ਜਦੋਂ ਗੱਤ ਦੇਖੀ ਨਾ ਵੀ ਮਾਤਾ ਤਾਂ ਨਹੀਂ ਮੰਨਦੀ, ਕਿਲੇ ਤੋਂ ਬਾਹਰ ਜਾਣ ਲਈ ਤਿਆਰ ਨੇ, ਸਮਾਂ ਅਸੀਂ ਭਵਿੱਖ ਦਾ ਵਿਚਾਰ ਰਹੇ ਹਾਂ,
पर माता नहीं विचार रही। लेकिन बिदावा सिंह दुखाले, सिंह भी बड़े बेहाल ने, बिदावा लिखण दा मन नहीं है, पर बिदावा लिखे तो बिना किले तो बाहर किस तरह जाइए, भुख दा दुख 7 महीने दा तड़पा रहा है। कागज दीह कलम रसनाई, सच्चे पातशाह महाराज ने कागज ते कलम ओ दोनों पकड़ा देते, कहंदे सिंघो लो बिदावा लिख दियो। श्री कलगीधर पास रखाई, कलगीधर पातशाह महाराज दे अग्गे बिदावा लिख के सिंघा ने जदों कागज ते कलम रखी, किसी का हठ नहीं पै रहा कागज के कलम नू हाथ पा के बिदावा लिख दे। कलगीधर पातशाह गुरु ने किस तरह लिख दई है, तू साडा गुरु नहीं, क्योंकि गुरु ने आप जंगा दे अंदर जाना बचाईया ने, गुरु ने आप लंगर दिया बुरकियां साडे मूंह च पाईया ने, गुरु ने साडा औखा ते सौखा समा टपवाया, गुरु पातशाह महाराज का दिता घर दे अंदर हर सुख है, किस तरह गुरु नू बिदावा लिख दईए। पर सिंह भरे मन दे नाल बिदावा लिखण नू तैयार होवे, उन्हां नू अपने प्राण भुख दे करे बड़े दुखी सीगे। ऐ खालसा जी, चार पो अज वाला दिन है, अज चार पो है, सोचो एही समा चल रहा सी, सिंह भरे मन दे नाल अज वाले दिन आनंदपुर साहब दे किले दे अंदर राती भरे मन च गुरु पातशाह सामने ने ते बिदावा लिखण दे लई हाथ कंब रहे ने, कलम चल नहीं रही कागजां ते। महाकष्ट सब को तब होवा, सारिआं नूं महाकष्ट है। महाकष्ट नूं किहड़ा कष्ट कहिंदे ने, महाकष्ट नूं मन दा कष्ट, क्योंकि शरीर ते जिहड़ा दुख आंदा उह 2-3 महीने बाद फ्रैक्चर तक ठीक हो जांदा है, पर कई सट्टां मन नूं लग जांदियां, उह सारी उमर मन दे नाल रहिंदियां, उह भुलदियां नहीं, ਉਹ ਮਹਾ ਕਸ਼ਟ ਗੁਰੂ ਤੋਂ ਦੂਰ ਹੋਣ ਦਾ ਹੈ। ਕਰਿਓ ਜੋ ਪ੍ਰਣ ਸੋ ਸਗਰੋ ਖੋਵਾ, ਸਾਰਾ ਪ੍ਰਣ ਕੀਤਾ ਸੀ ਗੁਰੂ ਨਾਲ ਜੀਵਾਂਗੇ ਗੁਰੂ ਨਾਲ ਮਰਾਂਗੇ, ਅੱਜ ਉਹ ਖਤਮ ਹੋ ਗਿਆ, ਕਿਉਂਕਿ ਲਿਖ ਕੇ ਜੋ ਦੇਣਾ ਤੂੰ ਸਾਡਾ ਗੁਰੂ ਨਹੀਂ। ਗੁਰੂ ਤਜੇ ਨਹਿ ਤਜਿਓ ਸਰੀਰ, ਕਹਿੰਦੇ ਅਸੀਂ ਪ੍ਰਣ ਕੀਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਦ ਤੱਕ ਸਾਡੇ ਸਰੀਰ ਦੇ ਅੰਦਰ ਪ੍ਰਾਣ ਨੇ ਤਦ ਤੱਕ ਗੁਰੂ ਗੋਬਿੰਦ ਸਿੰਘ ਜੀ ਤੁਹਾਨੂੰ ਛੱਡ ਕੇ ਨਹੀਂ ਜਾਵਾਂਗੇ। ਅੱਜ ਉਹ ਪ੍ਰਣ ਸਾਡਾ ਟੁੱਟ ਗਿਆ, ਸਾਡੇ ਪ੍ਰਾਣ ਨੇ ਸਾਡਾ ਸਰੀਰ ਹੈ, ਪਰ ਅਸੀਂ ਲਿਖਣ ਨੂੰ ਤਿਆਰ ਹੋਏ ਪਏ ਹਾਂ ਵੀ ਅਸੀਂ ਗੁਰੂ ਨੂੰ ਛੱਡ ਕੇ ਚੱਲੇ ਹਾਂ। ਪਛਤਾਵਤ ਚਿਤ ਭਏ ਅਧੀਰ, ਬਹੁਤ ਮਨ ਝੂੜਦੇ ਨੇ ਪਛਤਾਉਂਦੇ ਨੇ, ਬੜਾ ਹਿਰਦਾ ਭਾਰੀ ਹੈ ਸਿੰਘਾਂ ਦਾ। ਕਹੇ ਪਰਸਪਰ ਲਿਖਦੇ ਜਾਹੇ, ਪਰ ਫੇਰ ਵੀ ਸਾਰਿਆਂ ਨੇ ਉੱਤੇ ਲਿਖਿਆ ਹੋਇਆ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੰਘ ਨਹੀਂ, ਥੱਲੇ ਬੜੇ ਭਾਰੇ ਮਨ ਦੇ ਨਾਲ ਦਸਤਖਤ ਕਰੀ ਜਾ ਰਹੇ ਨੇ। ਇੱਕ ਸਿੰਘ ਕਾਗਜ ਅੱਗੇ ਫੜਾਈ ਜਾਂਦਾ ਦੂਜੇ ਨੂੰ, ਓਏ ਉਦਾਸ ਗੁਰੂ ਲਿਖਵਾਵੇ। ਗੁਰੂ ਸਾਹਿਬ ਮਹਾਰਾਜ ਵੀ ਉਦਾਸ ਨੇ, ਕਿਉਂਕਿ ਖਾਲਸਾ ਜੀ ਪਿਓ ਨੂੰ ਵੀ ਉਦਾਸੀ ਹੈ, ਜਿੱਥੇ ਮਾਂ ਨੂੰ ਪੁੱਤਰਾਂ ਨੂੰ ਦੁੱਖ ਹੋ ਰਿਹਾ ਗੁਰੂ ਤੋਂ ਦੂਰ ਹੋਣ ਦਾ, ਗੁਰੂ ਪਾਤਸ਼ਾਹ ਮਹਾਰਾਜ ਦੇ ਮਨ ਚ ਵੀ ਸਿੰਘਾਂ ਦਾ ਬਿਦਾਵਾ ਲਿਖਣ ਦਾ ਰੋਸ਼ ਹੈ। 40 ਸਿੰਘ ਰਹੇ ਹਟ ਧਾਰ, ਪਰ ਕੁਝ ਸਿੰਘਾਂ ਨੇ ਖਾਲਸਾ ਜੀ ਬਿਦਾਵਾ ਲਿਖਣ ਲਈ ਮਨਾ ਕਰ ਦਿੱਤਾ। ਉਹ ਜਰਨੈਲ ਕਿਹੜੇ ਸੀਗੇ? 5 ਪਿਆਰੇ, ਧੰਨ ਧੰਨ ਪਿਆਰੇ ਭਾਈ ਧਰਮ ਸਿੰਘ ਜੀ, ਧੰਨ ਧੰਨ ਪਿਆਰੇ ਭਾਈ ਮੋਖਮ ਸਿੰਘ ਜੀ, ਹਿੰਮਤ ਸਿੰਘ ਜੀ, ਪਿਆਰੇ ਭਾਈ ਦਇਆ ਸਿੰਘ ਜੀ, ਉਹ 5 ਪਿਆਰਿਆਂ ਨੇ ਮਨਾ ਕਰ ਦਿੱਤਾ। 5 ਟਹਿਲੀਏ ਸਿੰਘਾਂ ਨੇ, ਜਿਹੜੇ ਮੁਕਤੇ ਹੁੰਦੇ ਨੇ 5 ਪਿਆਰਿਆਂ ਤੋਂ ਬਾਅਦ 5 ਮੁਕਤਿਆਂ ਨੇ ਅੰਮ੍ਰਿਤ ਛਕਿਆ, ਉਹ ਸੀਗੇ ਦੇਵਾ ਸਿੰਘ, ਟਹਿਲ ਸਿੰਘ, ਈਸ਼ਰ ਸਿੰਘ, ਰਾਮ ਸਿੰਘ, ਉਹਨਾਂ ਨੇ ਵੀ ਮਨਾ ਕਰ ਦਿੱਤਾ। ਬਾਬਾ ਬਚਿੱਤਰ ਸਿੰਘ ਨੇ ਮਨਾ ਕਰਤਾ, ਬਾਬਾ ਉਦੈ ਸਿੰਘ ਨੇ ਮਨਾ ਕਰਤਾ, ਕੁਝ ਸਿੰਘਾਂ ਨੇ ਮਨਾ ਵੀ ਕਰਤਾ ਵੀ ਅਸੀਂ ਨਹੀਂ ਬਿਦਾਵਾ ਲਿਖਾਂਗੇ। ਨਹੀਂ ਲਿਖੇ ਗੁਰ ਕੀਨ ਅਚਾਰ, ਗੁਰੂ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ ਮਹਾਰਾਜ ਅਸੀਂ ਤਾਂ ਤੁਹਾਡੇ ਵਾਲੇ। ਉਹ 40 ਸਿੰਘ ਭਾਈ ਆਲਮ ਸਿੰਘ ਨੱਚਣਾ, ਜਿਹੜੇ ਸਤਿਗੁਰਾਂ ਦੇ ਗੜਬਈ ਸੀਗੇ, ਉਹ 40 ਸਿੰਘ ਤੇ ਗੁਰੂ ਇੱਕ ਪਾਸੇ ਹੈ, ਮਾਤਾ ਗੁਜਰੀ ਦੇ ਨਾਲ ਕੁਝ ਕੁ ਸਿੰਘਾਂ ਦਾ ਟੋਟਾ ਇੱਕ ਪਾਸੇ ਹੈ, ਬਾਕੀ ਤਕਰੀਬਨ 450 ਸਿੰਘਾਂ ਨੇ ਬਿਦਾਵਾ ਲਿਖਿਆ, ਉਹ ਮਾਤਾ ਗੁਜਰੀ ਦੇ ਨਾਲ ਹੋਵੇ। ਘਰ ਦੇ ਅੰਦਰ ਭੇਦ ਪੁਆ ਤਨ, ਤੁਰਕਾਂ ਨੇ, ਪਹਾੜੀਆਂ ਨੇ, ਮਾਤਾ ਗੁਜਰੀ ਨੂੰ ਨਰਮ ਦਿਲ ਕਰਕੇ ਉਹਨਾਂ ਤੋਂ ਬਿਦਾਵਾ ਲਿਖਵਾ ਲਿਆ। ਦੂਜੇ ਪਾਸੇ ਗੁਰੂ ਕੇ 40 ਯੋਧੇ ਸਿੰਘ ਮਰਜੀਵੜੇ, ਉਹਨਾਂ ਨੇ ਮਨਾ ਕਰਤਾ, ਕਿਹਾ ਨਹੀਂ ਮਹਾਰਾਜ ਅਸੀਂ ਬਿਦਾਵਾ ਨਹੀਂ ਲਿਖਾਂਗੇ। ਤੁਮ ਪੇ ਲਿਖੋ ਬਿਨੋ ਸਭ ਸੰਗੀ, ਸੱਚੇ ਪਾਤਸ਼ਾਹ 40 ਸਿੰਘਾਂ ਨੂੰ ਕਹਿੰਦੇ ਵੀ ਤੁਸੀਂ ਰਹਿ ਗਏ ਹੋ, ਤੁਸੀਂ ਵੀ ਲਿਖ ਦਿਓ, ਜਿਹੜੇ ਬਾਕੀ 450 ਨੇ ਮੈਨੂੰ ਬੇਮੁਖਤਾਈ ਦੇ ਦਿੱਤੀ ਹੈ, ਮੇਰੇ ਤੋਂ ਬੇਮੁੱਖ ਹੋ ਗਏ ਨੇ, ਤੁਸੀਂ ਕਿਉਂ ਰਹਿ ਗਏ ਹੋ, ਤੁਸੀਂ ਵੀ ਪਿੱਛੇ ਨਾ ਰਹੋ, ਤੁਸੀਂ ਵੀ ਲਿਖ ਦਿਓ, ਆਪਣੀ ਜਾਨ ਬਚਾ ਲਓ। ਕਰੋ ਹਟ
ਘਾਟ ਰਹੇ ਨਾ ਹੋਏ ਇੱਕ ਰੰਗੀ। ਕਹਿੰਦੇ ਸੱਚੇ ਪਾਤਸ਼ਾਹ ਮਹਾਰਾਜ ਨਹੀਂ, ਲਾਲ ਰੰਗ ਤਿਸ ਕੋ ਲਗਾ ਜਿਸਕੇ ਵਡਭਾਗਾ। ਖਾਲਸਾ ਜੀ ਉਹ 7 ਮਹੀਨੇ ਤੋਂ ਭੁੱਖੇ ਜ਼ਰੂਰ ਰਹੇ ਸੀ, ਪਰ ਹਿਰਦੇ ਦੇ ਅੰਦਰ ਸੀਗਾ ਜਿੱਥੇ ਗੁਰੂ ਪਾਤਸ਼ਾਹ ਨੇ ਰਹਿਣਾ ਹੈ ਨਾ ਉੱਥੇ ਹੀ ਅਸੀਂ ਰਹਿਣਾ। ਖਾਲਸਾ ਜੀ ਇਹ ਗੱਲ ਨਵੀਨ ਨਹੀਂ। ਕਈ ਵਾਰੀ ਕਿਸੇ ਦੇ ਨਾਲ ਇੰਨਾ ਪ੍ਰੇਮ ਵੱਧ ਜਾਂਦਾ ਹੈ, ਉਹਦੇ ਨਾਲ ਬੰਦਾ ਜਨਮ ਤੇ ਮਰਨ ਲਿਖਾਉਣ ਲਈ ਤਿਆਰ ਹੋ ਜਾਂਦਾ। ਜਦੋਂ 6ਵੇਂ ਪਾਤਸ਼ਾਹ ਦਾ ਇਤਿਹਾਸ ਆਉਂਦਾ, ਗਿਆਨੀ ਗਿਆਨ ਸਿੰਘ ਜੀ ਨੇ ਪੰਥ ਪ੍ਰਕਾਸ਼ ਦੇ ਅੰਦਰ ਇੱਕ ਗੱਲ ਲਿਖੀ ਹੈ, ਸੱਚੇ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾਣ ਲੱਗੇ ਗੁਰੂ ਹਰਗੋਬਿੰਦ ਸਾਹਿਬ, ਤੇ ਉਹਨਾਂ ਕੋਲ ਗੁਰੂ ਹਰਗੋਬਿੰਦ ਸਾਹਿਬ ਕੋਲ ਬਾਦਸ਼ਾਹ ਸ਼ਾਹਜਹਾਨ ਦੇ ਕੁਝ ਐਸੇ ਬਾਗੀ ਬੰਦੇ ਸੀਗੇ ਹਿੰਦੁਸਤਾਨ ਦੇ ਜਿਹੜੇ ਗੁਰੂ ਪਾਤਸ਼ਾਹ ਕੋਲ ਆ ਕੇ ਸੇਫ ਮਹਿਸੂਸ ਕਰਦੇ ਸੀ। ਉਹਨਾਂ 'ਚੋਂ ਇੱਕ ਰਾਜਾ ਰਾਮ ਵੀ ਸੀਗਾ, ਹਿੰਦੂ ਰਾਜਾ ਸੀ, ਬੜਾ ਅਣਖੀਲਾ ਰਾਜਾ ਸੀ, ਘੁੱਟਣੇ ਨਹੀਂ ਟੇਕਦਾ ਸੀ ਤੁਰਕਾਂ ਅੱਗੇ। ਜਦੋਂ ਉਹਨੂੰ ਪਤਾ ਲੱਗਿਆ ਵੀ ਗੁਰੂ ਹਰਗੋਬਿੰਦ ਸਾਹਿਬ ਜੋਤੀ ਜੋਤ ਸਮਾ ਰਹੇ ਨੇ ਨਾ, ਉਹ 6ਵੇਂ ਪਾਤਸ਼ਾਹ ਦੀ ਫੌਜ 'ਚ ਰਹਿੰਦਾ ਸੀ, ਜਰਨਲ ਸੀ ਵੱਡਾ, ਉਹਨੇ 6ਵੇਂ ਪਾਤਸ਼ਾਹ ਦੇ ਅੰਗੀਠੇ ਦੇ ਅੰਦਰ ਛਾਲ ਮਾਰ ਲਈ ਸੀ ਬਈ ਜੇ ਗੁਰੂ ਨਹੀਂ ਹੁਣ ਤਾਂ ਮੈਨੂੰ ਸ਼ਾਹਜਹਾਨ ਨੇ ਮੁਗਲੀ ਫੌਜਾਂ ਨੇ ਮਾਰ ਹੀ ਦੇਣਾ। ਉਹਦਾ ਗੁਰੂ ਦੇ ਨਾਲ ਇੰਨਾ ਪ੍ਰੇਮ ਸੀ, ਇਤਿਹਾਸ ਪੰਥ ਦੇ ਅੰਦਰ ਦਰਜ ਹੈ। ਦੂਰ ਕਿਉਂ ਜਾਂਦੇ ਹੋ ਵੱਡੇ ਮਹਾਂਪੁਰਖ ਸੰਤ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਵਿਦਿਆ ਮਾਰਤੰਡ ਜਿਨ੍ਹਾਂ ਨੇ ਖਾਲਸੇ ਦੇ ਅੰਦਰ ਵਿਦਿਆ ਜਾਗਰੂਕ ਰੱਖੀ, ਖਾਲਸਾ ਹੀ ਮਰਿਆਦਾ ਦੇ ਨਾਲ ਪੜ੍ਹਾਉਂਦੇ ਰਹੇ ਵਿਦਿਆ। ਉਹਨਾਂ ਦੇ ਨਾਲ ਇੱਕ ਸਿੰਘ ਪੜ੍ਹਦਾ ਸੀ ਉੜੀਸਾ ਦਾ, ਉਹਨੂੰ ਭਾਈ ਉੜੀਸਾ ਸਿੰਘ ਕਹਿੰਦੇ ਸਨ। ਉਹਨੇ ਵੀ ਸੰਤ ਗੁਰਬਚਨ ਸਿੰਘ ਜੀ ਦੇ ਨਾਲ ਉਹਨਾਂ ਦੇ ਅੰਗੀਠੇ ਛਾਲ ਮਾਰ ਲਈ ਸੀ। ਜਿਸ ਪਿਆਰੇ ਸਿਉਨੇ ਹੋ ਤਿਸੇ ਆਗੈ ਮਰ ਚੱਲੀ ਹੈ, ਧ੍ਰਿਗ ਜੀਵਨ ਸੰਸਾਰ ਤਾਂ ਕਹਿ ਪਾਤਸ਼ਾਹ ਜੀਵਨ। ਕਈ ਵਾਰੀ ਐਸਾ ਮਨ ਬਣ ਜਾਂਦਾ ਜਿਹਦੇ ਨਾਲ ਅਸੀਂ ਜੀਂਦੇ ਹੁੰਦੇ ਹਾਂ ਨਾ, ਉਹਦੇ ਨਾਲ ਹੀ ਮਰਨ ਦੀ ਇੱਛਾ ਹੋ ਜਾਂਦੀ ਹੈ। ਇਹ ਖਾਲਸਾ ਜੀ ਕੋਈ ਦੁਨਿਆਵੀ ਖੇਡ ਨਹੀਂ ਹੈ ਵੀ ਜੇ ਮੈਂ ਚਾਹਵਾਂ ਵੀ ਮੇਰੀ ਘਰ ਲਈ ਬਹੁਤ ਚੰਗੀ ਹੈ, ਮੈਂ ਉਹਦੇ ਨਾਲ ਸਤੀ ਹੋ ਜਾਵਾਂਗਾ। ਉਹ ਖੇਡਾਂ ਤਾਂ ਜਿਸਮਾਨੀ ਨੇ, ਇੱਥੇ ਜਿਹੜਾ ਪਿਆਰ ਹੈ ਨਾ ਉਹ ਇਸ਼ਕ ਹਕੀਕੀ ਹੋ ਗਿਆ। ਇਹ ਮਜ਼ਾਕੀ ਇਸ਼ਕ ਨਹੀਂ ਹੈ, ਮਜ਼ਾਕ ਵਾਲਾ ਇਸ਼ਕ ਨਹੀਂ ਹੈ, ਦੁਨਿਆਵੀ ਇਸ਼ਕ ਨਹੀਂ ਹੈ, ਇਹ ਅੰਦਰ ਦਾ ਪ੍ਰੇਮ ਹੈ। ਕਹਿੰਦੇ ਗੁਰੂ ਪਾਤਸ਼ਾਹ ਜੇ ਭੁੱਖ ਮਾਰੇਗੀ ਤਾਂ ਮਾਰੇਗੀ, ਮਰਾਂਗੇ ਤਾਂ ਤੁਹਾਡੇ ਨਾਲ ਮਰਾਂਗੇ, ਜੀਆਂਗੇ ਤਾਂ ਤੁਹਾਡੇ ਨਾਲ ਜੀਆਂਗੇ। ਉਹ 40 ਮਰਜੀਵੜੇ ਸਿੰਘਾਂ ਨੇ ਬਦਾਵਾ ਨਹੀਂ ਲਿਖਿਆ, ਉਹਨਾਂ ਦੇ ਨਾਮ ਨੇ ਭਾਈ ਉਦੈ ਸਿੰਘ ਜੀ ਜਰਨੈਲ, ਧੰਨ ਧੰਨ ਬਾਬਾ ਆਲਮ ਸਿੰਘ ਜੀ ਨੱਚਣਾ। ਤੇ ਉਹਨਾਂ ਨੇ ਕਿਹਾ ਮਹਾਰਾਜ ਅਸੀਂ ਇਹ ਬਦਾਵਾ ਲਿਖਣ ਲਈ ਤਿਆਰ ਨਹੀਂ, ਕਹਿਣ ਲੱਗੇ ਹਮ ਲਿਖਣ ਕੋਈ, ਅਸੀਂ ਨਹੀਂ ਲਿਖਾਂਗੇ ਬਦਾਵਾ ਸੱਚੇ ਪਾਤਸ਼ਾਹ ਤੁਹਾਨੂੰ। ਕਾਲੀ ਕਾਲ ਬਾਦ ਹੋ ਸੋਈ, ਜੋ ਮਰਜ਼ੀ ਹੋ ਜਾਵੇ ਮਹਾਰਾਜ, ਪ੍ਰਾਣ ਚਲੇ ਜਾਣ ਪ੍ਰਾਣ ਰਹਿਣ ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਤੁਹਾਨੂੰ ਬੇਮੁਕਤਾ ਦੇ ਬਚਨ ਕਾਗਜ਼ ਤੇ ਨਹੀਂ ਲਿਖਾਂਗੇ। ਮਹਾਰਾਜ ਤੁਸੀਂ ਸਾਡੇ ਦੋਨੋਂ ਲੋਕ ਦੀਨ ਇਸ ਸਮਾਜ ਦੇ ਅੰਦਰ ਇਸ ਦੁਨੀਆਂ ਦੇ ਅੰਦਰ ਸਹਾਇਤਾ ਕੀਤੀ ਹੈ, ਪਾਰ ਬ੍ਰਹਮ ਪਰਮੇਸ਼ਵਰ ਜਦੋਂ ਅਸੀਂ ਸੱਚਖੰਡ ਜਾਣਾ ਹੈ ਉੱਥੇ ਵੀ ਤੁਹਾਡੀ ਝੋਲੀ 'ਚ ਹੀ ਬਹਿਣਾ, ਅਸੀਂ ਦੀਨ ਤੇ ਜਿਹੜੀ ਦੁਨੀਆ ਹੈ ਉਹ ਨਹੀਂ ਗਵਾਵਾਂਗੇ। ਖਾਲਸਾ ਜੀ ਅੱਜ ਦੇ ਸਮੇਂ ਅਸੀਂ ਵੀ ਆਪਣੀ ਦੀਨ ਤੇ ਦੁਨੀ ਨਹੀਂ ਗਵਾ ਸਕਦੇ। ਕਿਸ ਤਰ੍ਹਾਂ? ਗੁਰੂ ਦਾ ਹੁਕਮ ਮੰਨ ਕੇ। ਕੋਈ ਵੀ ਸਿੰਘ ਜਿਹੜਾ ਕੇਸਾਂ ਦੀ ਬੇਦਬੀ ਕਰਦਾ, ਕੇਸਾਂ ਦਾ ਕਤਲ ਕਰਦਾ, ਕੈਂਚੀ ਦੇ ਨਾਲ ਕੇਸ ਨੂੰ ਕੱਟਦਾ, ਉਹ ਗੁਰੂ ਨੂੰ ਲਿਖ ਕੇ ਦਿੰਦਾ ਵੀ ਗੁਰੂ ਪਾਤਸ਼ਾਹ ਮੈਂ ਤੇਰਾ ਸਿੰਘ ਨਹੀਂ, ਤੂੰ ਮੇਰਾ ਗੁਰੂ ਨਹੀਂ। ਜਿਹੜਾ ਕੇਸਾਂ ਨੂੰ ਅਦਬ ਨੂੰ ਬਰਕਰਾਰ ਰੱਖਦਾ ਗੁਰੂ ਕਾ ਸਿੰਘ ਹੁੰਦਾ, ਗੁਰੂ ਕੀ ਭੈਣ ਬੀਬੀ ਹੁੰਦੀ ਹੈ, ਉਹ ਆਪਣੇ ਕੇਸਾਂ ਦੀ ਬੇਦਬੀ ਨਹੀਂ ਕਰਦੀ, ਉਹ ਗੁਰੂ ਪਾਤਸ਼ਾਹ ਨੂੰ ਬਿਦਾਵਾ ਨਹੀਂ ਲਿਖਦੀ। ਅੱਜ ਕੱਲ੍ਹ ਦਾ ਬਿਦਾਵਾ ਲਿਖਣਾ ਕੀ ਹੈ, ਆਪ ਜਾ ਕੇ ਨਾਈਆਂ ਦੀ ਦੁਕਾਨ ਤੇ ਆਪਣੀਆਂ ਦਾੜੀਆਂ ਕੱਟਣੀਆਂ, ਕੇਸ ਕੱਟਣੇ। ਗੁਰੂ ਪਾਤਸ਼ਾਹ ਦਾ ਜਿਹੜਾ ਸਿੰਘ ਹੈ ਤਿਆਰ ਵਰ ਤਿਆਰ ਹੈ, ਉਹ ਕਦੇ ਵੀ ਕੇਸਾਂ ਦੀ ਬੇਦਬੀ ਨਹੀਂ ਕਰਦਾ, ਬਿਦਾਵਾ ਨਹੀਂ ਲਿਖਦਾ ਗੁਰੂ ਨੂੰ। ਗੁਰੂ ਪਾਤਸ਼ਾਹ ਮਹਾਰਾਜ ਨੂੰ ਤੱਜ ਕੇ ਕਿਉਂ ਜਾਈਏ ਐਸੇ ਗੁਰੂ ਨੂੰ। ਅਸੀਂ ਚਾਹੇ ਗੁਰੂ ਪਾਤਸ਼ਾਹ ਕਿਲੇ ਤੋਂ ਬਾਹਰ ਜਾਣ, ਚਾਹੇ ਪਾਤਸ਼ਾਹ ਕਹਿਣ ਕਿਲੇ ਦੇ ਅੰਦਰ ਰਹਿਣਾ, ਅਸੀਂ ਤੇ ਗੁਰੂ ਦੇ ਨਾਲ ਹੀ ਜੀਵਨ ਮਰਨ ਲਿਖਾਇਆ ਹੈ। ਗੁਰੂ ਗੋਬਿੰਦ ਸਿੰਘ ਜੀ ਤੁਹਾਡਾ ਕਦੇ ਵੀ ਸੰਗ ਨਹੀਂ ਛੋੜਾਂਗੇ, ਨਿਰੰਤਰ ਦਿਨ ਤੇ ਰਾਤ ਤੁਹਾਡੇ ਨਾਲ ਹੈ ਸਾਡਾ। ਇੱਕ ਦੋ ਵਾਰ ਗੁਰੂ ਪਾਤਸ਼ਾਹ ਨੇ ਫੇਰ 40 ਸਿੰਘਾਂ ਨੂੰ ਕਿਹਾ, ਪਰ ਉਹਨਾਂ ਨੇ ਜਵਾਬ ਦੇ ਦਿੱਤਾ, ਗੁਰੂ ਪਾਤਸ਼ਾਹ ਨਹੀਂ, ਜੀਵਨ ਮਰਨ ਤੁਹਾਡੇ ਨਾਲ ਬਿਦਾਵਾ ਨਹੀਂ ਲਿਖਾਂਗੇ। ਸੱਚੇ ਪਾਤਸ਼ਾਹ ਕਹਿੰਦੇ ਦੇਰ ਨਾ ਲਾਓ, ਜਲਦੀ ਬਦਾਵਾ ਲਿਖ ਦਿਓ। ਮਹਾਰਾਜ ਨੂੰ ਕਹਿੰਦੇ ਨਹੀਂ ਲਿਖਾਂਗੇ। ਹੱਥ ਜੋੜ ਸਭ ਕਰੇ ਪ੍ਰਣਾਮ, ਉਹਨਾਂ ਨੇ ਹੱਥ ਜੋੜ ਕੇ ਅੱਗੋਂ, ਜਦੋਂ ਹੁਣ ਬੋਲ ਨਹੀਂ ਨਾ ਸਕਦੇ ਹੁੰਦੇ ਕਿਸੇ ਬੰਦੇ ਦੇ,
उत्थे असीं हाथ जोड़ दिंदे आ, फिर सामने वाला बंदा दुबारा नहीं बोलता। गुरु पातशाह ने कहा बदावा लिख दिओ, सिंघां ने हाथ जोड़ते, महाराज हुण ना कहो असीं नहीं लिखना, जीवन मरण तुहाडे नाल है। गुरु पातशाह तुहाडी शरण दे अंदर अपना जीवन बतीत करांगे। दया सिंह ते आदिक पंचे, पांच सिंह भाई दया सिंह, धर्म सिंह, साहिब सिंह, हिम्मत सिंह, मोखम सिंह, पंचो मुक्ते सिखी संचे, पंजो मुक्ते भाई टहल सिंह, देवा सिंह, राम सिंह इत्यादि पंजा मुक्तियां ने भी मना कर दिता। दस एह रहे तीस सिख और, तीस सिंह और सीगे, पांच मुक्ते ते पांच प्यारे गुरु दे, चाली सिंह योधे महाराज नाल कृपाना मोढ़े ते रख के तैयार पर तैयार, चढ़दी कला च नेत्र लाल करके जंग जूझण दे लई तैयार ने। उदय सिंह आदिक भट मौर, उन्हां दे अंदरों जरनैल भाई उदय सिंह जी, खालसा जी उदय सिंह ओ जरनैल है जिन्हें केसरी चंद दा सीस वढ़ के 16 जनवरी 1704 बरछे ते टंग के आनंदपुर आनंदगढ़ हौलगढ़ दे कोल दसवें पातशाह दे सिर दे कोल सुट्टिया सी पैरां दे कोल, कहा महाराज ए केसरी चंद कहिंदा सी गुरु दा सीस वढ़ांगा, लो सिंघां ने महाराज इहदा सीस वढ़ के बरछे ते परो लिया, आ तुहाडे चरणां च पिया भेटा कीता, जिदां असीं किसे नूं लव करदे होईए किसे नूं प्यार करिए असीं उहदे लई गिफ्ट लै के जांदे आ। उस पापी केसरी चंद ने कहता सी मैं गुरु गोबिंद सिंह दा सीस वढ़ांगा, उदय सिंह ने सहुं चक ली कि आ महाराज मैं तुहानूं इक भेटा देनी है। सच्चे पातशाह कहा की भेटा देनी है, कहा महाराज जिन्हें तुहाडे सीस वढ़न दी गल कीती है ना उहदा सीस वढ़ के तुहाडे चरणां च भेटा करनी। सिंह गया सूरमा जाके सीस वट के दुश्मन दी फौज चो केसरी चंद दा बरछे दे टंग के कलगीधर पातशाह दे पैर च फुटबाल दी तरह रोड़ दिता, क्या महाराज ए प्रवान करो खालसा जी सिंघां दी शुरू तो मर्यादा जंगी रही है, जे किते बचन कर दिंदे फिर पूरा करके दिखाउंदे सिंह, इस करके जो अड़े सो चढ़े जो शरण परे सो तरे। 40 सिंह नहीं तब लिखियो, 40 सिंघां ने बदावा नहीं लिखिया, अपर सब ने लिख दीनस पिखियो, बाकी सारिया ने बदावा लिखता। रहयो बीज और गुरु बिचारा, गुरु पातशाह ने क्या सिक्खी दा बीज रख लिया 40 सिंघां ने, वदा पंथ पन मोह उदारा, एही 40 तो 40 लाख 40 लाख तो 96 करोड़ खालसा माल टेकरी दी धरती ते बचन सतगुरां ने हिरदे च विचार लिया। रण दे अंदर जूझणगे ऐ सूरमे गगन दमामा बाजियो परे निशाने काओ, खेत जो मांडियो सूरमा अब जूझण को दाओ, चमकौर दी गड़ी दे अंदर ऐ 40 सिंह रहंदी दुनिया तक इतिहास सच्चा करन दे लई बीज बोता है सिंघां ने। अवनी राज भोग है सोई, धरती दा राज ते ऐ मेरा खालसा करेगा ही करेगा ते ऐ सचखंड दे मुई प्राप्त होवेगा। कागज लिखियो सच्चे पातशाह ने बदावा लिख के ना उन्हां दा अपने खीसे दे अंदर जेब च पा लिया। बहर वकीलन पास हकारा, सच्चे पातशाह ने वकीलां नूं बुला लिया औरंगजेब दे, भाई ठीक है असीं किला छड्डण लई तैयार हां, सब की आन करी लिख जाई। जदों सारिआं तों लिखवा लिया उन्हां दी भी चिट्ठी कोल रख ली औरंगजेब ने, जिहड़ी उन्हां दी चिट्ठी सी ना असीं हमला नहीं करांगे उह भी खीसे च पा लई। जिहड़े सिंघां ने बदावा लिखिया सी वी जिम्मेवारी साडी किला अपनी मर्जी नाल छड्डण लगे आ, तुसीं मना कीता पर असीं छड्डण लगे आ, उह वी खीसे च पा लिया। कागज हमको दीजा सोई, सारे कागज महाराज ने इकट्ठे करके अपने चोले च पा ले। कहलूरिए आदिक सब लिखियो, सारे कहलूरिए पहाड़िए भीम चंद जेरदस्त खान ख्वाजा मरदूद वजीदा सारियां दे पा ले कागज। जो कागज कर महल पिखियो, सच्चे पातशाह ने अच्छी तरह पढ़ लिया कागज भी किसी ने कोई गलत गल तां नहीं विच लिखी, अच्छी तरह पढ़ के तसल्ली करके अब रंग को लिखियो मंगियो। सच्चे पातशाह ने कहा औरंगजेब ली कुरान दे उत्ते लिखी चिट्ठी भी मैनू फड़ा दियो। लिखो संभार जेब में पायो, सच्चे पातशाह ने अपने खीसे दी जेब च पा लिया। सब को कहो तैयार हो जाओ, सच्चे पातशाह ने कहा तैयार हो जाओ आनंदपुर दा किला छड्डांगे। निकसो वर भले मग पावो, सच्चे पातशाह ने कहा असी रात दे वेले किला छड्डांगे, अज चार पोह दी रात है, अज बदावा लिखिया ए अज दा ही दिन दा इतिहास खालसा जी हुणे तुसी सुणिया, हुण कल दी रात दा जिहड़ा इतिहास आणा ओह आनंदपुर छड्डण दा प्रसंग है। ਤੰਬੂ ਦੀਰਕ ਅਲਪ ਬਣਾਈ, ਸੱਚੇ ਪਾਤਸ਼ਾਹ ਨੇ ਕਿਹਾ ਵੀ ਕੁਝ ਸਿੰਘ ਘੋੜਿਆਂ ਤੇ ਹੋ ਜਾਓ,
कुछ पालकियां तैयार कर लो, कुछ कुछ सिंह तंबू तैयार कर लो, क्योंकि जदों कितने रात होर पड़ा अगे करना पवेगा तो तंबू की लोड़ पवेगी। जो पोह का महीना है, ठंड का महीना है, कितने बाहर जंगलों इदा तो नहीं पै जाना, तंबूआ की लोड़ है। महाराज ने सारा बंदोबस्त आप देखा है। नाना चित्रित बनी कनाती, सच्चे पातशाह ने कहा कनाता तनवा लो, कनाता भी नाल ले लो, रस्ते ते गड्डनियां पैणगियां, खालसा मोर्चे लावेगा। एक थल करके आ गए लगाई, सच्चे पातशाह महाराज ने इकट्ठा करके होर जिहड़ा समान नहीं चाहिदा वह सारा अग च फूक दिता, पिछो तुरक ते पहाड़ी भी इस्तेमाल ना कर सकन। जिन्ने भी वस्त्र सीगे जिहड़े नाल नहीं लैके जाने सी उन्हां नूं अग लवा दित्ती। जिन्ना खजाना बचिया सी आनंदपुर साहिब दा ओ सतलुज दरिया दे अंदर सुटवा दित्ता। कंचन रहत के पीतर, जिन्ने सोने दे ते पित्तल दे भांडे रह गए सी, डारे दिए सब जल के पीतर, सारे जल दे अंदर पवा दिते, दरिया दे अंदर सुटवा दिते उत्तों ही आनंदपुर साहिब तों। ਬਈ ਪਹਾੜੀ ਰਾਜਿਆਂ ਨੂੰ ਨਾ ਕੁਝ ਧਨ ਮਿਲੇ ਪਿੱਛੋਂ, ਕਿਤੇ ਵਸਤ ਗਾਡੀ ਵਿੱਚ ਧਰਨੀ, ਬਹੁਤ ਸਾਰੀ ਵਸਤੂਆਂ ਧਰਤੀ ਦੇ ਅੰਦਰ ਗੱਡ ਦਿੱਤੀਆਂ। ਵਹਿਰ ਨ ਰਾਖੀ ਕਛ ਅਰ ਹਰਨੀ, ਸੱਚੇ ਪਾਤਸ਼ਾਹ ਨੇ ਕੁਝ ਵੀ ਚੀਜ਼ ਬਾਹਰ ਲੁੱਟਣ ਦੇ ਲਈ, ਤੁਰਕਾਂ ਦੇ ਲਈ, ਪਹਾੜੀ ਰਾਜਿਆਂ ਲਈ ਨਹੀਂ ਰੱਖੀ। ਅਗਨ ਕੇ ਜਲ ਕਾ ਧਰਨ ਗਡਾਈ, ਸੱਚੇ ਪਾਤਸ਼ਾਹ ਨੇ ਕੁਝ ਅਗਨ ਭੇਟਾ ਕਰਾ ਦਿੱਤੀ, ਕੁਝ ਧਰਤੀ ਕਢਵਾ ਦਿੱਤੀ, ਕੁਝ ਦਰਿਆ ਸੁਟਵਾ ਦਿੱਤੀ। ਸੋ ਸਭ ਦਫ਼ਤਰ ਪਰ ਲਖਵਾਈ, ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹ ਆਪਣੇ ਕੋਲ ਰਿਕਾਰਡ ਚ ਲਿਖ ਲਈ ਵੀ ਕਿਹੜੀ ਚੀਜ਼ ਜਲਾਈ ਹੈ ਤੇ ਕਿਹੜੀ ਚੀਜ਼ ਦਫਨਾਈ ਹੈ, ਕਿਹੜੀ ਚੀਜ਼ ਦਰਿਆ ਸੁਟਵਾਈ ਹੈ। ਖਾਲਸਾ ਜੀ ਮਹਾਰਾਜ ਰਾਜਨੀਤੀ ਦੇ ਬੜੇ ਮਾਹਿਰ ਨੇ ਨਾ, ਕੋਈ ਵੀ ਚੀਜ਼ ਇੱਧਰ ਉੱਧਰ ਨਹੀਂ ਹੋਣੀ ਚਾਹੀਦੀ, ਕਿਉਂਕਿ ਸਿੰਘ ਨੇ ਪ੍ਰੇਮ ਨਾਲ ਭੇਟਾ ਕੀਤੀ ਹੈ। ਹੁਣ ਤੁਸੀਂ ਕੋਈ ਚੀਜ਼ ਗੁਰਦੁਆਰੇ ਲੈ ਕੇ ਆਓ, ਬਈ ਅਸੀਂ ਤਾਂ ਗੁਰਦੁਆਰਾ ਸਾਹਿਬ ਮਹਾਰਾਜ ਦੇ ਅੱਗੇ ਸ਼ਸਤਰ ਭੇਟਾ ਕਰਨਾ, ਤੁਸੀਂ ਜਦੋਂ ਵੀ ਮੱਥਾ ਟੇਕਣ ਆਉਂਦੇ ਹੋ ਸ਼ਸਤਰ ਵੱਲ ਦੇਖਦੇ ਹੋ ਬਈ ਗੁਰੂ ਪਾਤਸ਼ਾਹ ਦੇ ਦਰਬਾਰ 'ਚ ਮੇਰਾ ਸ਼ਸਤਰ ਪਿਆ ਕਿ ਨਹੀਂ। ਹੁਣ ਮਹਾਰਾਜ ਨੇ ਜਿਹੜੀ ਚੀਜ਼ਾਂ ਧਰਤੀ ਦਬਵਾਈਆਂ ਨਾ, ਉਹੀ ਚੀਜ਼ਾਂ ਅੱਗੇ ਪ੍ਰਗਟ ਵੀ ਕਰ ਲੈਣੀਆਂ ਜਦੋਂ ਲੋੜ ਪੈਣੀ ਹੈ। ਆਖਣਾ ਕਰੋ ਸਤਨਾਮ ਸ਼੍ਰੀ ਵਾਹਿਗੁਰੂ। ਸੱਚੇ ਪਾਤਸ਼ਾਹ ਮਹਾਰਾਜ ਸਾਰੀ ਚੀਜ਼ ਦਾ ਰਿਕਾਰਡ ਰੱਖਿਆ ਹੈ, ਸਾਰਿਆਂ ਦੀ ਵਸਤੂਆਂ ਦੇ ਨਾਂ ਲਿਖ ਲਏ ਕਿਹੜੇ ਸਿੰਘ ਨੇ ਕਿਹੜੀ ਚੀਜ਼ ਦਿੱਤੀ ਹੈ। ਅੱਜ ਖਾਲਸਾ ਜੀ ਇਨਵੈਂਟਰੀ ਤਾਂ ਅੱਜ ਬਣੀ ਹੈ, ਅੱਜ ਇਨਵੈਂਟਰੀ ਸਟੋਰ ਬਣੇ ਨੇ ਸਾਰੀ ਕੰਪਨੀਆਂ ਦੇ ਅੰਦਰ ਰਿਕਾਰਡ ਰੱਖਣ ਦੇ। ਇਹ ਦਸਵੇਂ ਪਾਤਸ਼ਾਹ ਦੀ ਇਨਵੈਂਟੋਰੀ ਹੈ, ਦਸਵੇਂ ਪਾਤਸ਼ਾਹ ਦੀ ਇਨਵੈਂਟੋਰੀ ਚੋਂ ਇੱਕ ਵੀ ਚੀਜ਼ ਉੱਤੇ ਥੱਲੇ ਨਹੀਂ ਹੋ ਸਕਦੀ। ਕਲਗੀਧਰ ਪਾਤਸ਼ਾਹ ਮਹਾਰਾਜ ਦੀ ਜਿਹੜੀ ਖਜ਼ਾਨਾ ਹੈ ਉਹ ਇਕੱਲੀ ਇਕੱਲੀ ਚੀਜ਼ ਨੋਟ ਕੀਤੀ ਕਿਹੜੇ ਸਿੰਘ ਨੇ ਦਿੱਤੀ ਹੈ, ਵੀ ਸਿੰਘ ਦੀ ਵਸਤੂ ਵੀ ਖਰਾਬ ਨਾ ਜਾਵੇ। ਸੱਚੇ ਪਾਤਸ਼ਾਹ ਮਹਾਰਾਜ ਨੇ ਸਾਰੀ ਵਸਤੂਆਂ ਸਾਂਭ ਲਈਆਂ। ਤੀਖੇ ਨੇ ਸ਼ਸਤਰ ਸਕਲ ਕਢਵਾਏ, ਸੱਚੇ ਪਾਤਸ਼ਾਹ ਨੇ ਤਿੱਖੇ ਸ਼ਸਤਰ ਸਿੰਘਾਂ ਦੇ ਹੱਥਾਂ 'ਚ ਫੜਵਾ ਦਿੱਤੇ। ਸਿੰਘਾਂ ਨੇ ਕੇ ਅੰਗਨ ਲਰਵਾਏ, ਕੁਝ ਸ਼ਸਤਰ ਜਿਹੜੇ ਹੱਥ 'ਚ ਆ ਸਕਦੇ ਸੀ ਹੱਥ 'ਚ, ਕੁਝ ਗਾਤਰੇ ਕਿਰਪਾਨਾਂ ਸਿੰਘਾਂ ਨੇ ਦੁਮਾਲਿਆਂ 'ਚ ਸ਼ਸਤਰ ਪਾ ਲਏ, ਪਿੱਠ ਦੇ ਉੱਤੇ ਢਾਲਾਂ ਬੰਨ ਲਈਆਂ, ਹੱਥ ਦੇ ਅੰਦਰ ਜੰਗੀ ਸ਼ਸਤਰ ਜਮਧਾੜ ਕਮਰ ਕੱਸਿਆਂ 'ਚ ਰੱਖ ਲਈਆਂ, ਬਹੁਤ ਤਰ੍ਹਾਂ ਦੇ ਬਰਛੇ ਲੈ ਲਏ ਹੱਥ 'ਚ। ਜਿੰਨਾ ਜਿੰਨਾ ਸ਼ਸਤਰ ਕੋਈ ਸਿੰਘ ਚੁੱਕ ਸਕਦਾ ਸੀ ਉਹ ਸਿੰਘ ਨੇ ਚੁੱਕ ਲਿਆ। ਸੱਚੇ ਪਾਤਸ਼ਾਹ ਨੇ ਸਾਰੇ ਖਾਲਸੇ ਨੂੰ ਅੰਦਰ 500 ਸਿੰਘਾਂ ਨੂੰ ਇੱਕ ਗੱਲ ਕਹੀ, ਕਹਿੰਦੇ ਅਸੀਂ ਰਾਤ ਨੂੰ ਕਿਲਾ ਛੱਡਾਂਗੇ, 5 ਪੋਹ ਦੀ ਰਾਤ ਨੂੰ ਤੇ ਅੰਮ੍ਰਿਤ ਵੇਲੇ ਹੁੰਦੇ ਹੀ ਅਸੀਂ ਬੜੀ ਦੂਰ ਪਹੁੰਚ ਜਾਵਾਂਗੇ। ਸਾਵਧਾਨ ਹੋ ਕੇ ਖਾਲਸਾ ਜੀ ਸੁਚੇਤ ਹੋ ਕੇ ਹੁਣ ਤਿਆਰ ਪਰ ਤਿਆਰ ਰਹੋ। ਇੱਕੀ ਕੋਹ ਤਾਂ ਖਾਲਸੇ ਦਾ ਰਾਜ ਹੋਵੇਗਾ ਖਾਲਸਾ ਜੀ, ਚਿੰਤਾ ਨਾ ਕਰੋ। ਹੋਰ ਕਿੰਨਾ ਸਮਾਜ ਗਿਣੀਏ, ਗੁਰੂ ਗੋਬਿੰਦ ਸਿੰਘ ਨੇ ਸਾਰਾ ਹੀ ਤਿਆਰ ਪਰ ਤਿਆਰ ਕਰਾ ਲਿਆ। ਸੱਚੇ ਪਾਤਸ਼ਾਹ ਮਹਾਰਾਜ ਦੇ ਸਾਹਮਣੇ 2.5 ਲੱਖ ਦੀ ਫੌਜ ਹੈ, ਪਰ ਇੱਥੇ 40 ਸਿੰਘਾਂ ਦਾ ਜਿਹੜਾ ਜਜ਼ਬਾ ਹੈ, ਇੱਕ ਸਿੰਘ 1.25 ਲੱਖ ਤੇ ਭਾਰੀ ਹੈ, ਜਜ਼ਬਾ ਬਹੁਤ ਵੱਡਾ ਸਿੰਘਾਂ ਵਿੱਚ। ਹਾਂਜੀ ਦੁਬਾਰਾ ਪੜੋ ਜੀ। ਦੂਜੇ ਪਾਸੇ ਔਰੰਗਜ਼ੇਬ ਦੀ ਜਿਹੜੀ ਸਾਰੀ ਫੌਜ ਹੈ ਉਹ ਬਹੁਤ ਵੱਡੀ ਗਿਣਤੀ 'ਚ ਹੈ, ਪਰ ਮਹਾਰਾਜ ਦਸਵੇਂ ਪਾਤਸ਼ਾਹ ਦੇਖ ਰਹੇ ਨੇ ਉਹ ਤਨਖਾਹ ਵਾਲੇ ਨੇ, ਤਨਖਾਹ ਵਾਲੇ ਜ਼ਿਆਦਾ ਦਿਨ ਨਹੀਂ ਟਿਕਦੇ, ਪ੍ਰੇਮ ਵਾਲੇ ਨੇ ਜਿਹੜੇ ਉਹ ਜਾਨ ਲਾ ਦਿੰਦੇ ਨੇ, ਜੰਗ ਨਹੀਂ ਆਰਨ ਦਿੰਦੇ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਛੱਡਣ ਦਾ ਮਨ ਬਣਾ ਲਿਆ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ
ਦਲ ਜਿਹੜਾ ਸੀਗਾ ਉਹ ਤਿਆਰ ਕਰ ਲਿਆ 500 ਸਿੰਘਾਂ ਦਾ। ਮੂਰਖ ਲਾਏ ਲਾਏ ਬਲਹਾਰੇ, ਮੂਰਖ ਬਲ ਲਾ ਲਾ ਕੇ ਹਾਰ ਜਾਣਗੇ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਫੌਜਾਂ ਦਾ ਕਿਸੇ ਜੂਝਿਆਂ ਸੂਰਮਿਆਂ ਦਾ ਅੰਤ ਨਹੀਂ ਪੈਣਾ। ਦੇਸ਼ਾਂ ਵਿਦੇਸ਼ਾਂ ਦੇ ਸੂਰਮੇ ਕਲਗੀਧਰ ਪਾਤਸ਼ਾਹ ਦੀ ਰੀਸ ਨਹੀਂ ਕਰ ਸਕਦੇ। ਇਸ ਦਾ ਜਿਹੜਾ ਬਲ ਹੈ ਔਰੰਗਜ਼ੇਬ ਦਾ ਸਾਡੇ ਅੱਗੇ ਨਹੀਂ ਚੱਲੇਗਾ। ਦੁਸ਼ਮਣ ਜਿਹੜਾ ਨਾ ਬੰਦੂਕਾਂ ਗੋਲੀਆਂ ਤਾਣ ਕੇ ਬੈਠੇ ਨੇ, ਗੁਰੂ ਬਾਹਰ ਨਿਕਲੇ ਤੇ ਹਮਲਾ ਕਰੀਏ। ਤੇ ਉਹ ਸੱਚੇ ਪਾਤਸ਼ਾਹ ਮਹਾਰਾਜ ਦੇ ਕਿਲੇ ਦੇ ਉੱਤੇ ਚੋਰੀ ਕਰਨ ਦੀ ਤੇ ਹਮਲਾ ਕਰਨ ਦੀ ਤਿਆਰੀ ਵਿੱਚ ਹੈ ਦੁਸ਼ਮਣ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਤੇਜ ਵਿਸਾਲ ਖਾਲਸੇ ਦਾ ਤਿਆਰ ਪ੍ਰਤਿਆਰ ਕੀਤਾ ਹੈ। ਸੱਚੇ ਪਾਤਸ਼ਾਹ ਮਹਾਰਾਜ ਸਿੰਘਾਂ ਨੂੰ ਤੱਤੀ ਵਾਂ ਨਹੀਂ ਲੰਘਣ ਦੇਣਗੇ। ਉਹਨਾਂ ਨੂੰ ਸੱਚੇ ਪਾਤਸ਼ਾਹ ਚਾਹੁੰਦੇ ਨੇ ਜਿੱਥੇ ਉਹ ਦਿਨ ਵੇਲੇ ਸੁੱਖ ਦਾ ਦਿਨ ਬਤੀਤ ਕਰਨ, ਰਾਤ ਵੀ ਉਹ ਆਰਾਮ ਨਾਲ ਸੋਣ। ਦੂਸਰੇ ਪਾਸੇ ਪਹਾੜੀ ਰਾਜੇ ਜਿੰਨੇ ਨੇ ਉਹ ਆਪਣੇ ਤੇਜ ਥੱਲੇ ਸਿੰਘਾਂ ਨੂੰ ਦਬਾਉਣਾ ਚਾਹੁੰਦੇ ਨੇ, ਪਰ ਸਿੰਘ ਅਣਖੀਲੇ ਨੇ। ਗੁਰੂ ਪਾਤਸ਼ਾਹ ਮਹਾਰਾਜ ਬੜੇ ਬਹਾਦਰ ਨੇ, ਸੂਰਬੀਰ ਨੇ, ਸ਼ਾਹੇ ਸ਼ਹਿਨਸ਼ਾਹ ਨੇ, ਬਾਦਸ਼ਾਹ ਦਰਵੇਸ਼ ਨੇ। ਸੱਚੇ ਪਾਤਸ਼ਾਹ ਆਉਣ ਵਾਲਾ ਸਮਾਂ ਵਿਚਾਰਦੇ ਨੇ। ਹੁਣ ਤੇ 2.5 ਲੱਖ ਫੌਜ ਹੈ, ਪਰ ਚਮਕੌਰ ਦੀ ਗੜੀ ਦੇ ਬਾਹਰ 10 ਲੱਖ ਫੌਜ ਨੇ, ਹਮਲਾ ਕਰਨਾ ਹੈ। ਸੱਚੇ ਪਾਤਸ਼ਾਹ ਕਹਿੰਦੇ ਮੇਰੇ ਸਿੰਘਾਂ ਨੇ ਕੋ ਤੱਕ ਦੂਰ ਦੂਰ ਤੱਕ ਆਪਣੇ ਤੀਰਾਂ ਦੇ ਬਾਣਾਂ ਨਾਲ ਨੂੰ ਟਕਾ ਕੇ ਰੱਖਣਾ। ਖਾਲਸਾ ਜੀ, ਚਮਕੌਰ ਦੀ ਕੱਚੀ ਗੜੀ, ਗੁਰੂ ਗੋਬਿੰਦ ਸਿੰਘ ਦੇ ਤੀਰ ਤੇ ਸਿੰਘਾਂ ਦੇ ਤੀਰ ਘੱਟ ਗਿਣਤੀ ਦੇ, ਪਰ ਦੂਸਰੇ ਪਾਸੇ ਔਰੰਗਜ਼ੇਬ ਦਾ 10 ਲੱਖ ਬਰਾਇਦ ਬਰੋ ਬੇਖਬਰ 10 ਲੱਖ ਦੀ ਫੌਜ ਬਿਨਾਂ ਦੱਸੇ ਭੇਜੀ ਹੋਈ। ਗੁਰੂ ਗੋਬਿੰਦ ਸਿੰਘ ਦੇ ਤੀਰਾਂ ਦਾ ਇੰਨਾ ਜ਼ੋਰ ਸੀਗਾ, ਉਹ ਚਮਕੌਰ ਦੀ ਗੜੀ ਦੇ ਨੇੜੇ ਨਹੀਂ ਆ ਪਾ ਰਹੇ ਸੀ। 10ਵੇਂ ਪਾਤਸ਼ਾਹ ਨੇ ਲਿਖਿਆ, ਖਵਾਜਾ ਮਰਦੂਦ ਜਿਹੜਾ ਮਲੇਰਕੋਟਲੇ ਵਾਲਾ ਰਾਜਾ ਸੀ ਨਾ, ਉਹਨੇ ਹਾਏ ਦਾ ਨਾਰਾ ਮਾਰਿਆ ਸੀ। ਉਹਦੇ ਭਰਾ ਦਾ ਨਾਂ ਸੀ ਖਵਾਜਾ ਮਰਦੂਦ। ਜਦੋਂ ਚਮਕੌਰ ਦੀ ਗੜੀ ਦੇ ਅੰਦਰ ਮਹਾਰਾਜ ਤੀਰ ਚਲਾ ਰਹੇ ਸਨ ਤੇ ਖਵਾਜੇ ਮਰਦੂਦ ਨੇ ਦੇਖਿਆ ਵੀ ਗੁਰੂ ਗੋਬਿੰਦ ਸਿੰਘ ਦਾ ਤੀਰ ਏਦਾਂ ਆਉਂਦਾ ਹੈ ਜਿਸ ਤਰ੍ਹਾਂ ਕੋਈ ਫਨੀਅਰ ਸੱਪ ਆਉਂਦਾ, ਉਹ ਆਪਣੇ ਨਾਲ ਕਿੰਨਿਆਂ ਨੂੰ ਲਪੇਟ ਕੇ ਡੰਗ ਮਾਰ ਕੇ ਮੂਰਛਿਤ ਕਰ ਦਿੰਦਾ, ਮਾਰ ਦਿੰਦਾ। ਗੁਰੂ ਗੋਬਿੰਦ ਸਿੰਘ ਦਾ ਜਿਹੜਾ ਤੀਰ ਹੈ ਉਹ ਵੀ ਬੜਾ ਜ਼ਬਰਦਸਤ ਹੈ। ਖਵਾਜਾ ਮਰਦੂਦ ਦੇ ਕੋਲੋਂ ਨਿਕਲਦੇ ਰਹੇ ਤੀਰ। ਉਹ ਕਹਿੰਦਾ ਮੈਂ ਗੁਰੂ ਨੂੰ ਨਾ ਤੀਰ ਚਲਾਉਂਦਾ ਗੜੀ ਦੇ ਉੱਤੋਂ ਥੱਲੋਂ ਮਾਰ ਦੇਵਾਂਗਾ। ਗੁਰੂ ਪਾਤਸ਼ਾਹ ਮਹਾਰਾਜ ਦੇ ਕੋਲ ਖਵਾਜਾ ਮਰਦੂਦ ਨੇੜੇ ਹੁੰਦਾ। ਜਦੋਂ ਨੇੜੇ ਹੁੰਦਾ ਨਾ ਗੜੀ ਦੇ, ਮਹਾਰਾਜ ਅੰਤਰਯਾਮੀ ਮਹਾਰਾਜ ਦੇ ਤੀਰ ਦਾ ਮੁੱਖ ਥੱਲੇ ਨੂੰ ਕਰਦਾ। ਜਦੋਂ ਤੀਰ ਦਾ ਮੁੱਖ ਥੱਲੇ ਨੂੰ ਕੀਤਾ, ਉਹ ਦੀਵਾਰ ਨਾਲ ਹੀ ਚਿਪਕ ਗਿਆ ਡਰਦਾ ਮਾਰਾ। ਮਹਾਰਾਜ ਨੇ ਜ਼ਫਰਨਾਮੇ ਚ ਲਿਖਿਆ, ਔਰੰਗਜ਼ੇਬ ਜੇ ਖਵਾਜਾ ਮਰਦੂਦ ਕੰਧ ਦੀ ਔਲ ਲੈ ਕੇ, ਕੰਧ ਦੀ ਓੜ ਲੈ ਕੇ ਮਾੜਾ ਜਿਹਾ ਵੀ ਅੱਗੇ ਹੁੰਦਾ, ਮੈਂ ਇੱਕ ਤੀਰ ਉਹਨੂੰ ਵੀ ਬਖਸ਼ਿਸ਼ ਕਰਦਾ ਤੇ ਤੇਰੇ ਦਿੱਲੀਆਂ ਦੇ ਅੰਦਰ, ਜਿੱਥੇ ਸਰਹੰਦ ਦੇ ਅੰਦਰ ਤੇ ਦੂਸਰੇ ਪਾਸੇ ਲਾਹੌਰ ਦੇ ਅੰਦਰ ਮੇਰੇ ਤੀਰਾਂ ਦੀ ਗੂੰਜ ਡਰਦੀ ਸੀ ਤੇਰੀ ਫੌਜਾਂ ਦੇ ਅੰਦਰ, ਜੇ ਕਿਤੇ ਖਵਾਜਾ ਮਰਦੂਦ ਨੂੰ ਉਹ ਤੀਰ ਬਖਸ਼ਿਸ਼ ਹੋ ਜਾਂਦਾ ਨਾ ਤੇ ਤੇਰੇ ਹਿਰਦੇ ਦੇ ਅੰਦਰ ਜਿੱਥੇ ਅੱਜ ਡਰ ਹੈ ਨਾ ਤੇ ਮੌਤ ਦਾ ਡਰ ਤੇਰੇ ਮੁੱਖ ਤੇ ਤੈਨੂੰ ਅੱਜ ਜ਼ਫਰਨਾਮਾ ਪੜ੍ਹਦੇ ਸਾਹਮਣੇ ਦਿਸਦਾ। ਮਹਾਰਾਜ ਨੇ ਹੁਣ ਉਹ ਤੀਰਾਂ ਦੀ ਗੱਲ ਚੱਲ ਰਹੀ ਹੈ, 10ਵੇਂ ਪਾਤਸ਼ਾਹ ਮਹਾਰਾਜ ਨੇ ਉਹ ਜੰਗੀ ਤੀਰ ਸਿੰਘਾਂ ਨੂੰ ਦਿੱਤੇ ਨੇ। ਹਜ਼ਾਰਾਂ ਹੀ ਤੀਰ 10ਵੇਂ ਪਾਤਸ਼ਾਹ ਮਹਾਰਾਜ ਨੇ ਸਿੰਘਾਂ ਨੂੰ ਵਰਤਾਏ। ਸੋ ਪ੍ਰਭ ਆਪ ਦੁਰਗ ਕੋ ਛਾਰੇ, ਸੱਚੇ ਪਾਤਸ਼ਾਹ ਆਪ ਕਿਲਾ ਆਨੰਦਪੁਰ ਸਾਹਿਬ ਦਾ ਅੱਜ ਬਦਾਵਾ ਸਿੰਘਾਂ ਨੇ ਲਿਖਿਆ, 4 ਪੋਹ ਨੂੰ ਕੱਲ ਸਵੇਰੇ ਰਾਤ ਨੂੰ ਅੰਮ੍ਰਿਤ ਵੇਲੇ ਛੱਡ ਦੇਣਾ ਕਿਲਾ। ਮਹਾਰਾਜ ਦਾ ਜਿਹੜਾ ਟਾਰਗੇਟ ਹੈ ਵੀ ਆਨੰਦਪੁਰ ਸਾਹਿਬ ਨੂੰ ਛੱਡ ਕੇ ਜਾਣਾ ਦੱਖਣ ਵੱਲ ਹੈ, ਮਹਾਰਾਜ ਦਾ ਹਿਰਦਾ ਹੀ ਜਾਣਾ। ਹਜੇ ਸਿੰਘਾਂ ਨੂੰ ਕੋਈ ਵਿਚਾਰ ਨਹੀਂ ਦਿੱਤੀ ਕਿਉਂਕਿ ਹਜ਼ੂਰ ਸਾਹਿਬ ਗੁਰਤਾ ਗੱਦੀ ਦੇਣੀ ਹੈ, ਨਿਸ਼ਾਨਾ ਉੱਥੇ ਹੈ, ਮਾਲਵੇ ਦੇਸ਼ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਾਣਾ ਹੈ, ਉਹ ਸਾਰੀ ਗੱਲ ਵਾਰਤਾ ਹੈ। ਉੱਧਰ ਸਾਰੇ ਖਾਲਸੇ ਨੂੰ ਦਰਸ਼ਨ ਦੇਣੇ ਨੇ। ਮਹਾਰਾਜ ਦਾ ਨਿਸ਼ਾਨਾ ਦੱਖਣ ਵੱਲ ਹਜ਼ੂਰ ਸਾਹਿਬ ਦੀ ਧਰਤੀ ਵੱਲ ਹੈ। ਸੱਚੇ ਪਾਤਸ਼ਾਹ ਸਾਰਿਆਂ ਦਾ ਗਰਭ ਕਹਿੰਦੇ ਨੇ ਹੰਕਾਰ ਭੰਜਨ ਤੋੜਨ ਵਾਲੇ ਗੁਰੂ ਗੋਬਿੰਦ ਸਿੰਘ, ਸੰਤਾਂ ਦਾ ਉਧਾਰ ਕਰਨ ਵਾਲੇ, ਪਾਪੀਆਂ ਦਾ ਨਾਸ਼ ਕਰਨ ਵਾਲੇ, ਧੰਨ ਧੰਨ
बादशाह दरवेश गुरु गोविंद सिंह महाप्रताप दिखाए बिच छन महाराज के महाप्रताप दिखाण दा समा आ गया सच्चे पातशाह दा एक तीर 10,000 नू किस तरह वैरी दे जंग दे अंदर वो बिजली वाला तीर निकलेगा कविराज भाई संतोख सिंह दी कलम लिखदी है खालसा जी ओ कमन कस्सा दसवें पातशाह ने भी कर लिया सवा मन दा लोहा दसवें पातशाह दे सीस ते सुभायमान है कलगी दे उत्ते हवा लगदी है झूमदी है कलगी महाराज ने अपने गुट दे उत्ते डौलियां दे उत्ते सर्ब लोदियां सिमरने बन्ने हुए हाथ दे अंदर जंगी कड़ा है बरछा जमताड़ तेग सैफ बंदूक पिछे ढाल पाई है कलगीधर पातशाह महाराज घोड़े ते सिंगारे हुए ने सवा मन दा सच्चे पातशाह दा कमर कस्सा ते कलगीधर पातशाह इदां लग रहे ने हिंदुस्तान दे बादशाह दी तां चमक कुछ भी नहीं जो सच्चे पातशाह गुरु गोबिंद सिंह दी है सच्चे पातशाह हुण वड्डा एक मनसा लै के दक्खण देश नूं जाणदा ਉਹ ਮਨ ਦੇ ਅੰਦਰ ਥਾਪਿਆ ਤੇ ਕਿਲਾ ਛੱਡਣ ਲਈ ਤਿਆਰ ਨੇ ਜਿਮ ਸ੍ਰੀ ਕ੍ਰਿਸ਼ਨ ਕੀਨ ਰਣ ਸੁਤਰਾ ਆਹਾਹਾ ਕਲਗੀਧਰ ਪਾਤਸ਼ਾਹ ਨੇ ਇਹ ਕਥਾ ਆਪ ਕ੍ਰਿਸ਼ਨਾ ਅਵਤਾਰ ਚ ਲਿਖੀ ਹੈ ਕਹਿੰਦੇ ਜਿਸ ਪ੍ਰਕਾਰ ਭਗਵਾਨ ਕ੍ਰਿਸ਼ਨ ਮਥੁਰਾ ਵੱਲ ਆਉਂਦੇ ਦੱਖਣ ਗਏ ਸੀਗੇ ਤੇ ਉਹਨਾਂ ਨੇ ਕੰਸ ਦਾ ਸੰਘਾਰ ਰਸਤੇ ਚ ਕੀਤਾ ਸੀ ਉਸੇ ਪ੍ਰਕਾਰ ਗੁਰੂ ਗੋਬਿੰਦ ਸਿੰਘ ਦੱਖਣ ਜਾ ਰਹੇ ਨੇ ਤੇ ਰਸਤੇ ਦੇ ਅੰਦਰ ਔਰੰਗਜ਼ੇਬ ਵਰਗੇ ਕੰਸ ਦਾ ਸੰਘਾਰ ਕਰਨਗੇ ਭਗਵਾਨ ਕ੍ਰਿਸ਼ਨ ਮਥੁਰਾ ਤੋਂ ਦੱਖਣ ਗਏ ਸੀਗੇ ਦਸਵੇਂ ਪਾਤਸ਼ਾਹ ਵੀ ਦੱਖਣ ਵੱਲ ਜਾ ਰਹੇ ਨੇ ਸੱਚੇ ਪਾਤਸ਼ਾਹ ਨੂੰ ਹੁਣ ਖਾਲਸਾ ਜੀ ਇਹ ਉਪਰਾਮਤਾ ਹੈ ਹੁਣ ਆਪਣੀ ਮਾਤਾ ਨੂੰ ਵੀ ਕਹਿ ਦਿੱਤਾ ਮਾਤਾ ਨੇ ਵੀ ਗੱਲ ਨੀ ਮੰਨੀ ਕਿਲਾ ਛੱਡਣ ਲਈ ਮਾਤਾ ਨੇ ਵੀ ਕਹਿ ਦਿੱਤਾ ਵੀ ਮੈਂ ਕਿਲਾ ਛੱਡਣਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਹੁਕਮ ਮੋੜ ਦਿੱਤਾ ਹੁਕਮ ਕੀ ਸੀਗਾ ਗੁਰੂ ਦਾ ਹੁਕਮ ਮੰਨਣਾ ਦਸਵੇਂ ਪਾਤਸ਼ਾਹ ਨੂੰ ਮਾਤਾ ਤੋਂ ਪੁੱਤਰਾਂ ਤੋਂ ਵੀ ਪ੍ਰਾਪਤਾ ਹੋ ਗਈ ਹੈ ਇਹ ਖਾਲਸਾ ਜੀ ਖੇਡ ਬ੍ਰਹਮ ਗਿਆਨੀ ਦੀ ਹੈ ਬ੍ਰਹਮ ਗਿਆਨੀ ਕੀ ਗੱਤ ਬ੍ਰਹਮ ਗਿਆਨੀ ਜਨ ਇਹ ਜਿਹੜੀ ਖੇਡ ਕਵੀਰਾਜ ਭਾਈ ਸੰਤੋਖ ਸਿੰਘ ਜੀ ਦੱਸ ਰਹੇ ਨੇ ਇਹ ਖੇਡ ਬੜੀ ਉੱਚੀ ਹੈ ਖਾਲਸਾ ਜੀ ਇੱਥੇ ਗੁਰੂ ਦੀ ਨਿੰਦਾ ਨਹੀਂ ਹੈ ਇਹ ਜਿਹੜਾ ਬੱਚਾ ਭਾਈ ਸਾਹਿਬ ਨੇ ਪੜ੍ਹਿਆ ਨਾ ਦੁਬਾਰਾ ਪੰਕਤੀ ਪੜ੍ਹੋ ਸ੍ਰੀ ਕ੍ਰਿਸ਼ਨ ਕੀਨ ਨਹੀਂ ਇਸ ਤੋਂ ਅਗਲੀ ਪੰਕਤੀ ਜਾਣ ਦੋ ਹੁਣ ਪੰਥ ਨੂੰ ਦੇਖਿਆ ਜਾ ਰਿਹਾ ਬਈ ਸਿੰਘਾਂ ਨੂੰ ਦੇਖਿਆ ਜਾ ਰਿਹਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਣਾ ਹੈ ਪੰਥ ਨੂੰ ਗੁਰਤਾ ਗੱਦੀ ਦੇਣੀ ਹੈ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇਣੀ ਹੈ ਹੁਣ ਧਿਆਨ ਪਰਿਵਾਰ ਚੋਂ ਬਾਹਰ ਪੰਥ ਵੱਲ ਹੈ ਇਹ ਖਾਲਸਾ ਜੀ ਸਨੇਹ ਮਹਾਰਾਜ ਦਾ ਟੁੱਟ ਗਿਆ ਹੈ ਸੱਚੇ ਪਾਤਸ਼ਾਹ ਨੇ ਆਪਣਾ ਧਨ ਵੀ ਛੱਡਤਾ ਘਰ ਵੀ ਛੱਡਤਾ ਹੁਣ ਛੱਡ ਕੇ ਕਿਲਾ ਚੱਲੇ ਨੇ ਆਨੰਦਪੁਰ ਦਾ ਜਿਸ ਤਰ੍ਹਾਂ ਭਗਵਾਨ ਰਾਮ ਜੀ ਅਯੋਧਿਆ ਛੱਡ ਕੇ ਗਏ ਸੀ ਗੁਰੂ ਦੀ ਵਡਿਆਈ ਕਵੀਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ ਕਿੱਥੇ ਤੱਕ ਦੱਸੀਏ ਗੁਰੂ ਦੇ ਚਲਿੱਤਰ ਅਸੀਂ ਨਹੀਂ ਦੱਸ ਸਕਦੇ ਇੱਕ ਕਵਿਤਾ ਦੇ ਅੰਦਰ ਇੱਕ ਪ੍ਰਸੰਗ ਦੇ ਅੰਦਰ ਗੁਰੂ ਗੋਬਿੰਦ ਸਿੰਘ ਦਾ ਜਸ ਨਹੀਂ ਕਿਹਾ ਜਾ ਸਕਦਾ ਕਲਗੀਧਰ ਪਾਤਸ਼ਾਹ ਕਹਿੰਦੇ ਦੁਰਗ ਦੇ ਅੰਦਰ ਕਿਲੇ ਦੇ ਅੰਦਰ ਰਹਿਣਾ ਕਿਸੇ ਨੇ ਪ੍ਰਵਾਨ ਨਹੀਂ ਕੀਤਾ ਸਾਰੇ ਸਿੰਘ ਤਿਆਰ ਪਰ ਤਿਆਰ ਹੋ ਗਏ ਮਹਾਰਾਜ ਵੀ ਸਿੰਘ ਵੀ ਹੁਣ ਆਨੰਦਪੁਰ ਦਾ ਕਿਲਾ ਛੱਡਣ ਲਈ ਕਮਰ ਕੱਸਾ ਕਰ ਲਿਆ ਹੈ ਸੱਚੇ ਪਾਤਸ਼ਾਹ ਕਿਹਾ ਔਰੰਗਜ਼ੇਬ ਤੇ ਪਹਾੜੀ ਰਾਜੇ ਹੁਣ ਉਹਨਾਂ ਦੇ ਮਨ ਦੇ ਅੰਦਰ ਬੜੀ ਖੁਸ਼ੀ ਹੈ ਵੀ ਗੁਰੂ ਦਾ ਧਨ ਲੁੱਟਾਂਗੇ ਗੁਰੂ ਤੇ ਹਮਲਾ ਕਰਾਂਗੇ ਪਰ ਗੁਰੂ ਹੀ ਐਤਕੀ ਤਿਆਰ ਹੈ ਖਾਲਸਾ ਜੀ ਉਹ ਵੀ ਦੇਖਣਗੇ ਜੰਗ ਤਾਂ ਉਹ ਹੁੰਦਾ ਜਿਹਦੇ ਅੰਦਰ ਦੁਸ਼ਮਣ ਵੀ ਤਾਰੀਫ ਕਰ ਦੇਵੇ ਗੁਰੂ ਗੋਬਿੰਦ ਸਿੰਘ ਕਹਿੰਦੇ ਇਹਨਾਂ ਦੇ ਮਨ ਦੇ ਅੰਦਰ ਰਾੜ ਹੈ ਨਾ ਜੰਗ ਲੜਨਾ ਉਹ ਸਾਰੀ ਰਾੜ ਕੱਢ ਦੇਣਗੇ ਇਹ ਵੀ ਹੈਰਾਨ ਹੋ ਜਾਣਗੇ ਦੇਖ ਕੇ ਗੁਰੂ ਗੋਬਿੰਦ ਸਿੰਘ ਨੂੰ ਪਹਿਲਾਂ ਵੀ ਜੰਗ ਲੜੇ ਨੇ ਅੱਜ ਤੱਕ ਤਾਂ ਜਿੱਤੇ ਨਹੀਂ ਪਰ ਇਸ ਜੰਗ ਦੇ ਅੰਦਰ ਨਾ ਆਪਣਾ ਜਾਨੀ ਮਾਲੀ ਨੁਕਸਾਨ ਕਰਾਉਣਗੇ ਪਰ ਰਹਿੰਦੀ ਪੀੜ੍ਹੀਆਂ ਦੇ ਸਿਰ ਤੇ ਲਾਨਤ ਪਵਾ ਲੈਣਗੇ ਇਹਨਾਂ ਨੇ ਬੜਾ ਯਤਨ ਕੀਤਾ ਹੈ ਸਾਮ ਦਾਮ ਦੰਡ ਤੇ ਭੇਦ ਦਾ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਪਰ ਇਹ ਜਾਣ ਗਏ ਨੇ ਇਹ ਜਾਣਦੇ ਨਹੀਂ ਵੀ ਜਿਹੜਾ ਗੁਰੂ ਹੁੰਦਾ ਨਾ ਉਹ ਜਾਣੀ ਜਾਣ ਹੁੰਦਾ ਇਹ ਸਾਡੇ ਨਾਲ ਹੁਣ ਗੁਰੂ ਪਾਤਸ਼ਾਹ ਨਾਲ ਗੁਰੂ ਗੋਬਿੰਦ ਸਿੰਘ ਜੀ ਨਾਲ ਇਹਨਾਂ ਨੇ ਲੋਹਾ ਲੈ ਲਿਆ ਹੈ ਖਾਲਸੇ ਕੋ ਕਹਿ ਬਹੁ ਮਨ ਹਾਂਜੀ ਦੁਬਾਰਾ ਪੜੋ ਜੀ
मात खालसे को कहबो मन। इस प्रकार दसवें पातशाह महाराज ने भगौती अकाल पुरख वाहिगुरु नूं चेते करके किला छड्डण दा मन बना लिया। सो खालसा जी, किस तरह महाराज ने अज चार पोह दा दिन है, अज दे सिंह सिंघां ने बदावा लिखिया सी, ओही इतिहास गुरु की कृपा नाल अज दे दीवान च आ गया। भाई हरजोत सिंह ने कहा सीगा भी वह समा बन जाए, भाई साहब जी कथा करो। खालसा जी, इन्हां दे कीर्तनियां दे बचन होए, उह समा बन गया। दास नूं भी बड़ा आनंद आया। अज जदों मैं कथा लई आ रहा सी, महाराज अगे अरदास करी, महाराज गला बड़ा मस्ताना है, 7 बजे भोग पा के ते फिर आराम दईए गले नूं। पर खालसा जी, जदों इतिहास गुरु दा जंगी चलदा है ना, तदों समय दी सूई भी पार हो जांदी है। उह जिहड़ा आनंद है, उह गुरु दे जंग दे अंदर, गुरु दे किले दे अंदर जदों एंट्री हुंदी है ना, उत्थे विकारां दा नाश, भगती दा प्रकाश हुंदा। उह आनंद नूं तों बाहर आण दा जी नहीं करदा, फिर शरीर वल ध्यान नहीं जांदा। सो गुरु पातशाह आपे ही विच हाजर नाजर हो जांदे ने। इतिहास करवाण दे लई सच्चे पातशाह ने बयान कीते कल किस तरह महाराज आनंदपुर दा किला छड्डणगे, उह प्रसंग कल दे दीवाना ही सरवण करांगे जी। इन्ने कु बचन प्रवान करने। वाहिगुरु जी का खालसा, वाहिगुरु जी की फतेह।